YouTube चैनल दरबारे खालसा ते आप सब का स्वागत है। जिस तरह असी हर रोज एक नवा विशा नवे जोश के नाल लेके हाजिर होने हैं, साडा निशाना साडा उद्देश मनुख नूं दवाइयां ते बीमारियों तो मुक्त करना है। अज विश्व दे विच कुछ हालात अजिहे बने ने कि मनुख दवाइया का एक व्यापार का स्रोत बन के रह गया। मनुख की गिणती व्यापार व्यापारी एक अपनी मंडी के रूप च देखते ने। अणगिणत दवाइया, मैं खास करके गल केंद्रित रखूंगा एलोपैथिक दवाइया, अणगिणत दवाइया से अणगिणत वैक्सीन के आने के बावजूद अजिहे की कारण ने कि मनुख अपनी उम्र का अद्धा हिस्सा भी भोग के दुनिया तो नहीं जाता। अद्धे हिस्से तो पहला भी जो गल कह लीए, जिस तरीके हुण तक समझे कि परमात्मा ने सानू करीब 125 साल की उम्र दी है, 55 तो लैके 70 साल के इंसान जिहड़ा दुनिया तो रुखसत हो रहा है, उहदे वड्डे कारण जिहड़े हुण तक असीं स्टडी दे विच महसूस कीते ने कि जिहड़ा साडा खाद खुराक है, साडा वातावरण है, साडा पानी है, साडी हवा है, उह जहरीली हो चुकी है। जेकर पंजाब की गल करिए तो खास करके पंजाब एक अजिही व्यापारक हब बन चुकिया, एक अजिही प्रयोगशाला बन चुकिया जिहदे च हरी क्रांति ने एक अजिही मैं समझदा कि अजिहे जहर पंजाब नूं परोसे ने जिन्हां जरिए पंजाब की भूमि जिहड़ी है वह जहरीली कर दिती। और उहनूं जे अगले शब्द वरतीए तो ये शब्द भी मैनू लगता है माड़े नहीं होणगे कि जे पंजाब की भूमि नूं पहलां उन्हां लोकां ने नशे ते लाया, उस तो बाद पंजाब की जवानी नूं नशे ते लाया, अज पंजाब की पोजिशन कुछ अजिही बन गई। अज सब तो वध कुदरती स्रोत जिहड़े पंजाब दे ने उह जिहड़ा पानी दे रूप च वह वेस्ट हो रहे ने। अज दा साडा जिहड़ा विशा है उह पानी नूं बचाउण ते खेती नूं अगे अगले रूप च लिजाण दा है। मैं उस उन्हां गल्लां दे विच ना जावां कि साडी मुख फसल की है। बेशक चौल साडी मुख फसल नहीं, पर इस दे बावजूद कई व्यापारक अजिहे कारण ने जिन्हां करके दूसरियां फसलों का उचित मंडीकरण ना होण करके, सही भा ना मिलण करके, जां उहदी खरीददारी दे विच रुकावटां आउण करके किसान जिहड़ा उह चौल की फसल वाले पासे नूं आया है। ते चौल की फसल जिहड़ी है उह अथाह पाणी जिहड़ा पंजाब दा उह लै रही है। इको एक पंजाब अजिहा सूबा जिहनूं इंटरनेशनल वाटर रिपेरियन एक्ट दे अधिकार प्राप्त ने। पंजाब दा जिहड़ा कुदरती पाणी है, नहरी पानी है, वह बाहरले सूबों जा रहा जिहदा सानू रेगुलेशन भी बिल्कुल नहीं मिल रहा। तो इसके बावजूद पंजाब का जिहड़ा धरती हेठला पानी है वह बड़े वड्डे पद्धर से हेठों कढ के फसल वास्ते वरत्या जा रहा है। तो पंजाब के जिन्हां थावां ते जिस किसी नूं भुलेखा सी कि यह पानी खत्म नहीं हो सकता, उन्हां वास्ते मैं दस दिया कि पंजाब के पहला जिथे कि 10 फुट के पानी सी, 20 फुट के पानी सी, अजिहे खेत्र भी असीं देखे ने जिथे ये गल कह देते कि टोआ पट के रख दो 10-10 मिनट के उत्ते पानी आ जाता सी, पर अज वह पानी इन्ना नीवा चलिया गया, 600-600 फुट तक, 700-700 फुट तक पानी जिहड़ा है वह सानू पानी नहीं मिल रहा। पंजाब की जिहड़ी धरती है वह सुक बरूरी होकर रेगिस्तान वाल बन वाले पासे नूं जा रही है। अजिही स्थिति दे विच बेशक असीं फसल का बदल नहीं दे सकते, पर फसल की बिजाई का बदल वह किस रूप च दिता जाए। बेशक हुण चौल का सीजन आ रहा है, असीं चौल की बिजाई करनी है। दो गल्लां साडे सामने आउणगीआं, एक तां सब तों वड्डी जिहड़ी है पाणी दी खपत, उहनूं किवें रोकिआ जा सके। इस दे नाल अज जो कोरोना दे चलदिआं पंजाब दे विच्चों एक लेबर दा बड़ा बिहारी मजदूर जां प्रवासी मजदूर असीं कह सकदे हां जिन्हां ने साडा ये चौल दी बिजाई दा कम साडे पंजाबीआं तों खोह लिआ सी, उह इही हालात सी कि पंजाब दे विच इह मिथ बण चुकी सी कि पंजाब दे विच चौल दी खेती करनी है ते ओ प्रवासी मजदूर ही उहदी बिजाई करदे सी, साडे बस तों साडी लेबर तों बस तों बाहर हो गई सी गल। अज बड़ा एक अहम बड़ा वधिया मौका परमात्मा ने सानू दित्ता कि असीं ओ बिजाई भी अपने आप कर लईए ते तरीके अजिहे नाल करिए जिहदे नाल साडे जिहड़े स्रोत ने पाणी दे बड़ा वड्डा स्रोत आ पाणी जिहनूं असीं बचा सकदे हां, ओ किहड़ा तरीका हो सकदा इस तरीके नूं विस्थार सहित दसण दे लई साडे नाल फगवाड़े तो सरदार अवतार सिंह जुड़ चुके हैं, जिहड़े पिछले लंबे समय तो इस
तकनीक दे नाल खेती कर रहे ने। मैं उन्होंने जी आया कहना अवतार सिंह जी फतेह प्रवान करनी, वाहिगुरु जी का खालसा वाहिगुरु जी की फतेह। साडे नाल इस सैशन दे विच पिछले लंबे समय तो कई दिनों तो सानू सेहत संबंधी वक्खो वक्खरियां क्रियावां ते सेहत संबंधी अपने आप नू किस तरह बीमारियां तो अपने आप नू बचाउणा ओ पिछले कई दिनों तो जानकारी दे रहे ने डॉक्टर अमर सिंह आजाद साडे नाल, ओ भी जुड़े ने। जे मैं गलत ना होवां तां मेरे ख्याल नाल डॉक्टर हरनेक सिंह रोडे जिहड़े चीफ एग्रीकल्चर अफसर फरीदकोट ने, ओ भी साडे नाल जुड़ चुके ने। सारियां शख्सियतां दा स्वागत है। आपां अज दी विचार चर्चा शुरू करदे हां सरदार अवतार सिंह फगवाड़ा तो। मैं उन्होंने बेनती करा कि वह अपने तजर्बे के तौर पर जो कुछ उन्होंने हुण तक किया है इस खेती नूं, बेशक अज असीं बदलवीं खेती के रूप च नहीं दे सकते, चलो व्यापारक खेती साडी जरूरत है, चौल की खेती नूं असीं किस तरीके नाल अगे लैके जाइए जिहदे नाल असीं अपने पानी नूं बचा सकीए। जे मैं दर्शकों वास्ते दस्सदा कि मेरी जानकारी जिथों तक मैं हुण तक रिसर्च की है कि 3,000 लीटर तो लैके 5,500 लीटर तक की जिहड़ी खपत हैगी है 1 किलो चौल की प्रोडक्शन हुंदी है। सो इस खपत नूं, पानी की इस खपत नूं असीं किवें बचा सकते हैं, किस तरीके मनुखी साधन बचा सकते हैं, इस सारी गल विचार चर्चा से केंद्रित करके पहला शुरू करनगे सरदार अवतार सिंह फगवाड़ा। फगवाड़ा साहब स्वागत है जी तुहाडा, ते तुसीं अपने तजर्बियां दे राहीं हुण तक तुसीं किस रूप च ये खेती की है वह दर्शकों चरणा पाओ। दरबार खालसा दे इस बहुत ही वधिया कार्य विच शामिल सारे ही सत्कारयोग मैंबरां नूं सत श्री अकाल जी। मैं काफ़ी चिर तो डॉक्टर अमर सिंह आजाद हुणा दे जो उपराले ने सेहत प्रति मनुखी सेहत नूं किस तरह आपां दवाइयां ते रोगां तों मुक्त कर सकते हैं उहदे बारे च उहनां दे विचार चर्चा सुनी आ और बहुत ही उहदे विच जो बहुत ही वधिया जानकारी मुहैया की जाती है डॉक्टर साहब वालों, उन्होंने बहुत बहुत धन्यवाद जी। बहुत वधिया उपराला विद्या दरबारे खालसा के जिहड़े मैंबरस ने उन्होंने बहुत ही तुहाडा फिर इस सराहनायोग कार्य लई तुहानू फिर बधाई ने। आपां अज गल करांगे जिहड़ी साडी साडा समाज आ उहदे उत्ते इस वक्त 3 तरह के संकट मंडरा रहे ने। पहला संकट है फाइनैंशियल, दूजा हैगा न्यूट्रिशनल और तीजा हैगा एनवायरमेंटल। ये जो 3 तरह के संकट, जो हैगा फाइनैंशियल या जो आर्थिक संकट आ वह साढ़े समाज के किसान वर्ग उत्ते आ और ये एडा वड्डा संकट नहीं, इहनूं हल किया जा सकता। जिहड़ा न्यूट्रिशनल आ जिहड़ा खुराकी संकट आ ते जिहड़ा हैगा एनवायरमेंटल संकट जिहड़ा वातावरण का संकट आ वह सारे ही जीवन उत्ते मंडरा रहा। इस करके जिहड़ा जीवन आते जी होंद आस वेले गंभीर इस वेले गंभीर खतरा इस वेले गंभीर संकट विचों गुजरिया जिहड़ा जीवन आ। जे आपां इन्हां सारे संकटां नूं हल करना तां आपां नूं यह समझना पएगा कि जीवन है की। जिस तरह डॉक्टर आजाद उन्होंने सानू सूखम प्राणियों के बारे जीवन के बारे सानू जिहड़ी जानकारी दित्ती आ वह काबले तारीफ है और बड़े ही सरल लैंग्वेज के सारे लोगों को जी समझ आ सकती है। उहदे विच उन्होंने जो जिहड़ा काम किया वह बहुत ही श्लाघायोग है। मैं डॉक्टर साहब का फिर दोबारा धन्यवाद करता कि सानू जी इन्नी वधिया जी जानकारी उन्होंने मुहैया की है। तो जिस वेले आप जीवन की गल करते हैं जीवन में आप तिना हिस्सों बनते हैं बनस्पति जगत, पशु जगत तो सूखम प्राणी जगत। ये तिने एक दूजे के पूरक ने, एक दूजे उत्ते डिपेंडेंट ने, कोई भी इंडिपेंडेंट नहीं है, कोई भी यानी कि आत्मनिर्भर नहीं। जिस वेले आप जो जीवन है जीवन के जरा आधार की है तो यदा आधार हैगा 5 तत्व अग्नि हवा पानी धरती से आकाश। यानी कि जीवन का आधार की है भगवान। हुण भगवान की है एक एहोजिहा क्रांतिकारी सिद्धांत जिहदे करके भारत वर्ष नूं सोने की चिड़ी कहा जाता सीगा। जेकर जिहड़ा ऋषि मुनि ने सानूं इहोजिहा एक सिद्धांत दित्ता जिहदे करके भारत वर्ष सोने की चिड़ी सीगा, इहदे विच इन्नी ज्यादा समर्था हैगी है कि मुड़ के फिर भारत नूं सोने की चिड़ी बना सकदा। पर पहला आप नूं इह समझना पएगा असल विच भगवान है की। हुण जेकर आपां भगवान की भगवान जिहड़ा वर्ल्ड आ इहदी फुल फॉर्म करिए तां भब्बे तो है भूमि धरती, गगे तो है गगन आकाश, वावे तो है वायु हवा, एडे तो है अग्नि सूरज, नन्ने तो है नीर, यानी कि नीर पानी, पांच तत्वों का समेल की है भगवान।
भगवान नूं कहा जांदा सिरजणहार सर्व व्यापक सर्व शक्तिमान। सिर जिहड़ा भगवान है उह सिरजणहार किद्दां, क्योंकि जिहड़ा जीवन है उह पंजां तत्तां दा बणिया, इस करके भगवान की है सिरजणहार सर्व व्यापक। इस तरह जिस तरह जिहड़ा भगवान है जिहड़े जीवन दे पंज तत्त ने इह सारी जगह मौजूद ने, इस करके की होया इह सर्व व्यापक है भगवान। ते सर्व शक्तिमान किस तरह जिहड़ा जीवन दे पंज तत्त आ उहनां सारिआं दी अहमियत बराबर है जीवन नूं चलाउण वास्ते, इस करके की है इह सर्व शक्तिमान आ। हुण जिहड़ा असीं प्रोजैक्ट शुरू कीता एक जिहड़ी हैगी है मनुखता नूं जां अपने समाज नूं इस संकट तों मुक्ति दिवाउण वास्ते, उहदा असीं नां रख्या संपूर्ण खेती पूर्ण रुजगार जहर जुग तों जहर मुक्त एक सफर। एक सफर आ हौली हौली जहर जुग तों जहर मुक्त वल जा रहे हैं। जिहड़ा मैं गल कीती हैगी है न्यूट्रिशनल क्राइसिस की, जिहड़ा खुराकी संकट आ उह समाज दे हर वर्ग उत्ते आ, चाहे उह इक लेबर दा बंदा आ चाहे उह प्राइम मिनिस्टर आ, हर एक जीवन के उत्ते आप जो मनुख नूं भी छड्ड के दूजे जीवन की गल करिए उहदे भी मंडरा रहा। तो जिहड़ा हैगा वातावरण का संकट आ वह भी इस तरह हैगा, यानी कि जीवन के समाज के हर वर्ग उत्ते मंडरा रहा। इन सारे हल करने वास्ते असी एक प्रोजैक्ट शुरू किया संपूर्ण खेती पूर्ण रुजगार जहर जुग तो जहर मुक्त एक सफर। ये तीन पार्ट ने, तीन हिस्से आ, पहला हैगा प्रोडक्शन, दूजा हैगा दूसरे अपना पहला हैगा प्रोडक्शन, दूजा हैगा मार्केटिंग सॉरी दूजा हैगा इहदा जिहड़ा हैगा की कहिंदे नूं कहिंदे प्रोसैसिंग, और तीसरा है मार्केटिंग। जिहड़ा पहला पार्ट जिहड़े दूजे दो पार्ट ने प्रोसैसिंग ते मार्केटिंग वह पहले पार्ट उत्ते डिपेंड करदे आ। जिस तरह जे प्रोडक्शन होएगी फिर यह प्रोसैसिंग होनी है, तो फिर यह मार्केटिंग होनी है। जिहड़ा प्रोडक्शन पार्ट आ उही एक अहम पार्ट आ और किसानी दे नाल संबंधित आ ते औखा पार्ट आ। जिहड़ा प्रोडक्शन कोई भी आपां जिस वेले काम शुरू करदे आ जां कोई भी आपां प्रोजैक्ट शुरू करदे आ जिहड़ी उहदी कामयाबी आ उहदे सिधांतक आधार उत्ते निर्भर करदी आ, इहदे विच सिधांत की काम करदा। जिहड़ा प्रोडक्शन पार्ट आ जिहड़ा किसानी नाल संबंधित आ उहनूं असीं नां दित्ता फगवाड़ा गुड ग्रो क्रॉपिंग सिस्टम। जिहड़ा फगवाड़ा गुड ग्रो क्रॉपिंग सिस्टम आ इहदा जिहड़ा सिधांतक आधार आ उह धार्मिक ग्रंथां तों स्पैशली गुरबाणी तों सिद्धत आ। जिस तरह बाबे नानक ने गुरबाणी का आगाज करते हुए जपजी साहब उच्चारण किया आदि सच जुगाद सच है भी सच नानकोसी भी सच। जेकर असीं विज्ञानक नजरिए नाल व्याख्यान करते हैं यह की है कुदरत दे अटल निजमां दी सच्चाई का वर्णन। कुदरत दे अटल निजमां दी सच्चाई का वर्णन जिहड़े जिहड़ी कुदरत आ उह निजमबद्ध आ, एक निजम की पालना करती है, उस निजम कदे तोड़दी नहीं, ਉਹ ਇੱਕ ਮਰਿਆਦਾ ਦਾ ਪਾਲਣ ਕਰਦੀ ਆ, ਉਸ ਮਰਿਆਦਾ ਨੂੰ ਕਦੇ ਭੰਗ ਨਹੀਂ ਕਰਦੀ। ਹੁਣ ਜੇਕਰ ਆਪਾਂ ਜੀਵਨ ਦੀ ਗੱਲ ਕਰਦੇ ਹਾਂ ਜਿਹਨੂੰ ਆਪਾਂ ਤਿੰਨਾਂ ਹਿੱਸਿਆਂ 'ਚ ਵੰਡਦੇ ਹਾਂ, ਉਹਦੇ ਬਾਰੇ 'ਚ ਕੁਦਰਤ ਦੇ ਜਿਹੜੇ ਅਟਲ ਨਿਜ਼ਮ ਆ ਉਹਦੇ ਉਹਦਾ ਉਹਦੇ ਉਹਦਾ ਯਾਨੀ ਕਿ ਸੱਚ ਕੀ ਆ, ਉਹ ਹੈ ਜੀਵਨ ਦਾ ਆਧਾਰ। ਜੀਵਨ ਦਾ ਆਧਾਰ ਕੀ ਆ? ਪੰਜ ਤੱਤ ਅਗਨੀ ਹਵਾ ਪਾਣੀ ਧਰਤੀ ਤੇ ਆਕਾਸ਼। ਜਿਹੜਾ ਇਹ ਜੀਵਨ ਦਾ ਆਧਾਰ ਆ ਆਦਿ ਜਗਾਦ ਵਿੱਚ ਵੀ ਇਹੀ ਸੀਗਾ, ਅੱਜ ਵੀ ਇਹੀ ਆ ਤੇ ਰਹਿਣਾ ਵੀ ਇਹੀ ਆ। ਇਹ ਆ ਜੀਵਨ ਦੇ ਵਾਸਤੇ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਹੁਣ ਅਸੀਂ ਹੈਗੇ ਕਿਸਾਨ, ਸਾਡਾ ਸੰਬੰਧ ਹੈ ਬਨਸਪਤੀ ਦੇ ਨਾਲ, ਬਨਸਪਤੀ ਦਾ ਸੰਬੰਧ ਹੈ ਸਾਡਾ ਸੰਬੰਧ ਖੇਤੀ ਨਾਲ ਆ। ਜਿਹੜਾ ਖੇਤੀ ਆ ਉਹਦਾ ਸੰਬੰਧ ਬਨਸਪਤੀ ਦੇ ਨਾਲ ਆ, ਜਿਹੜੀ ਬਨਸਪਤੀ ਉਹ ਜੀਵਨ ਆ। ਜੀਵਨ ਦਾ ਆਧਾਰ ਕੀ ਹੈ? ਪੰਜ ਤੱਤ। ਜਿਸ ਵੇਲੇ ਆਪਾਂ ਖੇਤੀ ਕਰਨੀ ਹੈ ਇਹਨਾਂ ਪੰਜਾਂ ਵਿੱਚੋਂ ਤਿੰਨਾਂ ਤੱਤਾਂ ਬਾਰੇ ਆਪਾਂ ਨੂੰ ਸੋਚਣ ਦੀ ਕੋਈ ਲੋੜ ਨਹੀਂ। ਉਹ ਕਿਹੜੇ ਕਿਹੜੇ? ਪਹਿਲਾ ਅਗਨੀ। ਜੇ ਕੋਈ ਐਗਰੀਕਲਚਰ ਸਾਇੰਟਿਸਟ ਜਾਂ ਜਿਹੜੇ ਅਸੀਂ ਕਿਸਾਨ ਆ ਉਹ ਕਹੀਏ ਕਿ ਅਸੀਂ ਆਪਣੀਆਂ ਫਸਲਾਂ ਨੂੰ ਅੱਗ ਬਾਲ ਕੇ ਅਗਨੀ ਦੇ ਸਕਾਂਗੇ, ਨੈਵਰ ਪੋਸੀਬਲ, ਕਦੇ ਨਹੀਂ ਹੋਣਾ, ਕਿੱਥੋਂ ਮਿਲਣੀ? ਹਮੇਸ਼ਾ ਸੂਰਜ ਤੋਂ। ਇਸੇ ਤਰ੍ਹਾਂ ਉਹ ਤੋਂ ਬਾਅਦ ਆ ਜਾਂਦੀ ਹੈਗੀ ਹਵਾ। ਜੇ ਕੋਈ ਐਗਰੀਕਲਚਰ ਸਾਇੰਟਿਸਟ ਜਾਂ ਆਪਾਂ ਜਿਹੜੇ ਕਿਸਾਨ ਆ ਇਹ ਕਹੀਏ ਕਿ ਅਸੀਂ ਆਪਣੀਆਂ ਫਸਲਾਂ ਨੂੰ ਸਿਲੰਡਰਾਂ 'ਚ ਭਰ ਕੇ ਕਾਰਬਨ ਡਾਈਆਕਸਾਈਡ ਜਾਂ ਆਕਸੀਜਨ ਦੇ ਦੇਵਾਂਗੇ, ਨੈਵਰ ਪੋਸੀਬਲ, ਕਦੇ ਨਹੀਂ ਹੋਣਾ, ਕਿੱਥੇ ਕਿੱਥੋਂ ਮਿਲਣੀ ਆ? ਬਹੁਤਾਤ 'ਚ ਆ ਇਹ, ਯਾਨੀ ਕਿ ਕੁਦਰਤ ਨੇ ਮੁਹੱਈਆ ਕਰਨੀ ਸਾਨੂੰ। ਉਹ ਤੋਂ ਬਾਅਦ ਆਉਂਦੀ ਹੈਗੀ ਭੂਮੀ। ਭੂਮੀ ਨੂੰ ਆਪਾਂ ਕਹਿੰਦੇ ਹਾਂ ਧਰਤੀ ਮਾਤਾ। ਧਰਤੀ ਮਾਤਾ ਕਿਉਂ ਕਹਿੰਦੇ ਆ? ਕਿਉਂਕਿ ਪੂਰਨ ਪਾਲਣ ਹਾਰ ਆ, ਸਾਰਿਆਂ ਦਾ ਪੋਸ਼ਣ ਕਰਦੀ ਆ, ਸਭ ਕੁਛ ਇਹਦੇ ਵਿੱਚੋਂ ਨਿਕਲਣਾ ਤਾਂ ਫਿਰ ਸੰਸਾਰ ਨੇ ਕੀ ਚੱਲਣਾ, ਨਹੀਂ ਤਾਂ ਨਹੀਂ ਚੱਲੂਗਾ। ਇਹਦੇ ਵਿੱਚ ਉਹ ਸਭ ਕੁਛ ਮੌਜੂਦ ਆ ਜੋ ਸਾਡੀਆਂ ਫਸਲਾਂ ਨੂੰ ਚਾਹੀਦਾ, ਸਾਡੀਆਂ ਫਸਲਾਂ ਨੂੰ ਚਾਹੀਦਾ। ਇੱਕ ਤਾਂ ਪੌਸ਼ਟਿਕ ਤੱਤ ਚਾਹੀਦਾ, ਦੂਜਾ ਚਾਹੀਦਾ ਹੈਗਾ ਔਰਗੈਨਿਕ ਮੈਟਰ ਜਾਂ ਮੱਲੜ। ਜਿਹੜਾ ਔਰਗੈਨਿਕ ਮੈਟਰ ਆ ਉਹ ਕਿੱਥੋਂ ਮਿਲਣਾ? ਉਹ ਪਸ਼ੂ ਜਗਤ ਦੇ ਬਨਸਪਤੀ ਜਗਤ ਦੀ ਰਹਿੰਦ ਖੂੰਹਦ ਤੋਂ ਮਿਲਣਾ।
सब कुछ मौजूद है पर है वह कच्ची अवस्था में रॉ फॉर्म च। रॉ फॉर्म किस तरह जिदा आप अपने घर के बैठे हुई है साढ़े घर की रसोई है वो आटा लून तेल दाल खंड सारा कुछ पिया पर सानू बना नहीं आता। जेकर सानू बना नहीं आता तो साढ़े किस काम है असी भुखे बैठे रहेंगे किन्ना चेर जब तक कोई लांगरी नहीं आता कोई रसोईया आएगा सानू बना के देगा तो फिर असी खा पावे। इन्होंने दूजी ऑप्शन की है कि होटल तो जाके मंगवा के खा लो। अच्छा ये सब कुछ मौजूद है पर बनाने वास्ते रसोईए चाहिए है। अच्छा रसोईए है जमीन के किन्ने एक ग्राम मिट्टी देनी है जो 10 ग्राम का तोला होंगे एक ग्राम मिट्टी देनी है। एक ग्राम मिट्टी तीन उन्होंने जी सूखम प्राणी ने उन्हों की गिनती है 3 करोड़ तो लैके 3 अरब तक जी इन्हों के किस्म ने वह है 10,000 तो लैके 50,000 तरह के ने। दो कैटेगरी में बनते हैं एक अरोबिक कहें दूजे कहते हैं एनअरोबिक। जो अरोबिक है उन्होंने काम करने वास्ते धुप चाहिए है ना चाहिए हवा या ऑक्सीजन। जो एनअरोबिक है वह नेरे में भी काम कर सकते हैं ते इनकी एबसेंस ऑफ ऑक्सीजन भी काम कर सकते हैं। यह है फसलों के रसोईए माइक्रो ऑर्गेनिज्म ये फसलों के रसोईए है यह दिन रात काम करते हैं कहदे वास्ते काम करते हैं फसलों के भोजन तैयार करने वास्ते। इन्हों बचा के रखने लोड़ इन्हों बचा के रखने की लोड़ है ये आप बचाने किदा ये आप देखना सारा जाने के जोड़ा है मसला खेती का सारा इतने फसया पाया जिस वे किसान बचाने आ गया तो सारी खेती विदाउट एनी अनैचुरल सपोर्ट किसी भी बाहरी आपू होटल तो मंगवा जिदा यूरिया DAP या होर जो वस्तु वो पाने की जरूरत नहीं पैनी। जी सा खेती है वह बिना किसी गैर कुदरती बरतारे चलनी हैगी नैचुरल वे चलनी है ये आप बचाने किदा ये आप देखना। हम जीवन के 3 तत्व हो गए जिसे बारे किसान को सोचने की लड़ नहीं जो उन्होंने अपना खेती करनी है। जोड़ा हम आप आने 4th तत्व पानी से जोड़ा पानी आ वो एक बहुत ही अहम पार्ट अदा करता है जीवन के जीवन के 5 तत्व करते हैं। तो जिस वे जाने के मीह पैंदा जिहड़ा पानी है वो आके जमीन ते डिगदा जिस वेले पानी जमीन ते डिगया एकदम वो पानी थले चल जाता। जे मीह ज्यादा पैंदा तो नदियां दरियावां नीवे थां होके नदियां दरियावां राही होके अपने मूल समे समुद्र जाना उन्हें तो कुछ वैपोरेट होके बाष्पीकरण होके फिर उपर चला गया। इत्थे की होया कादर कह लीए परमात्मा कह लीए क्रिएटर कह लीए उन्हें पानी नू साड़ी पहुंच तो दूर कर दिता। जेकर क्रिएटर ने या कादर ने पानी नू साड़ी पहुंच तो दूर किया तो ये साडा कोई भला कुदरत का कोई भला वो भला की है वह अपना देखना। भला पता की है खेती के अटल सच्चाई है कि पानी जरूरी है पर नुकसानदेह है। वाटर इज एसेंशियल बट हार्मफुल पानी जी सा खेती है जो बनस्पति है उन्होंने पानी की जरूरत नहीं ਉਹਨੂੰ ਕਿਹਦੀ ਜ਼ਰੂਰਤ ਹੈ ਨਮੀ ਦੀ ਜ਼ਰੂਰਤ ਹੈ। ਜਿਹੜਾ ਪਾਣੀ ਆ ਉਹ ਫਸਲਾਂ ਵਾਸਤੇ ਜ਼ਹਿਰ ਆ ਜਿਹੜਾ ਸਲਾਬਾ ਆ ਉਹ ਅੰਮ੍ਰਿਤ ਆ। ਆਪਾਂ ਆਪਣੀਆਂ ਫਸਲਾਂ ਨੂੰ ਅੰਮ੍ਰਿਤ ਕਿੱਦਾਂ ਮੁਹੱਈਆ ਕਰਨਾ ਆਪਾਂ ਇਹ ਦੇਖਣਾ। ਹੁਣ ਜਿੰਨੀਆਂ ਵੀ ਸਰਕਾਰਾਂ ਆ ਜਿੰਨਾ ਵੀ ਬੁੱਧੀਜੀਵੀ ਵਰਗ ਆ ਸਾਰਾ ਇਹ ਕਹਿੰਦਾ ਪਾਣੀ ਬਚਾਓ ਦੇਸ਼ ਬਚਾਓ ਪਾਣੀ ਬਚਾਓ ਜੀਵਨ ਬਚਾਓ ਤੀਜੀ ਸੰਸਾਰ ਡੰਗ ਲੱਗਣੀ ਆ ਪਾਣੀ ਦੀ ਕਮੀ ਦੇ ਖਾਤਰ ਲੱਗਣੀ ਆ। ਪਰ ਜਿਹੜਾ ਸਾਡਾ ਗਰੁੱਪ ਆ ਉਹ ਕੀ ਕਹਿੰਦਾ ਉਹ ਕਹਿੰਦਾ ਵੀ ਪਾਣੀ ਤੋਂ ਬਚੋ ਪਾਣੀ ਨੂੰ ਬਚਾਉਣ ਦੀ ਲੋੜ ਨਹੀਂ ਹੈਗੀ ਕਿ ਜਦੋਂ ਆਪਾਂ ਖੇਤੀ ਕਰਨੀ ਹੈ ਪਾਣੀ ਤੋਂ ਬਚਣ ਦੀ ਲੋੜ ਆ ਪਾਣੀ ਤੋਂ ਬਚੋ। ਜਿਹੜੀ ਅਗਲੀ ਗੱਲ ਆ ਬੜੀ ਇੰਪੋਰਟੈਂਟ ਆ ਬੜੀ ਅਹਿਮ ਆ ਰਸਾਇਣਕ ਖਾਦਾਂ ਤੋਂ ਆਪੇ ਬਚ ਜਾਓਗੇ ਪਾਣੀ ਤੋਂ ਬਚੋ ਰਸਾਇਣਕ ਖਾਦਾਂ ਤੋਂ ਆਪੇ ਬਚ ਜਾਓਗੇ। ਇਹ ਇਸ ਤਰ੍ਹਾਂ ਕਿਉਂ ਹੁੰਦਾ ਇਹ ਆਪਾਂ ਦੇਖਣਾ। ਹੁਣ ਜੇ ਆਪਾਂ ਇਹ ਗੱਲ ਸਮਝਣੀ ਆ ਤਾਂ ਸਾਨੂੰ ਇਹ ਦੇਖਣਾ ਪਏਗਾ ਪਹਿਲਾ ਨੰਬਰ ਤੇ ਹੈ ਕਿ ਜੀਵਨ ਲਈ ਪਾਣੀ ਤੇ ਹਵਾ ਹਰ ਵਕਤ ਜ਼ਰੂਰੀ ਹੈ। ਪਾਣੀ ਬਿਨਾਂ ਥੋੜਾ ਟਾਈਮ ਜੀਵਨ ਦਾ ਨਿਕਲਦਾ ਹਵਾ ਬਿਨਾਂ ਵੱਧ ਤੋਂ ਵੱਧ 3 ਮਿੰਟ ਨਿਕਲਣਗੇ। ਯਾਨੀ ਕਿ ਕਹਿਣ ਦਾ ਮਤਲਬ ਕੀ ਹੈ ਪਾਣੀ ਦੇ ਬਿਨਾਂ ਜੀਵਨ ਥੋੜਾ ਜੀਵਨ ਲਈ ਜ਼ਰੂਰੀ ਨੇ ਹਰ ਵੇਲੇ ਪਰ ਹੈ ਨੇ ਐਂਟਾਗੋਨਿਸਟ ਨੇ ਇੱਕ ਦੂਜੇ ਦੇ ਵਿਰੋਧੀ ਹੈ। ਜੇਕਰ ਪਾਣੀ ਥੱਲੇ ਨੂੰ ਜਾਂਦਾ ਤਾਂ ਹਵਾ ਜਿਹੜੀ ਉੱਪਰ ਨੂੰ ਜਾਂਦੀ ਹੈ ਜਿੱਥੇ ਪਾਣੀ ਹੋਊਗਾ ਉੱਥੇ ਹਵਾ ਨਹੀਂ ਹੋਣੀ ਜਿੱਥੇ ਹਵਾ ਉੱਥੇ ਪਾਣੀ ਨਹੀਂ ਹੋਣਾ। ਯਾਨੀ ਇੱਕ ਦੂਜੇ ਆਪਾਂ ਜਿਸ ਵੇਲੇ ਆਪਣੀਆਂ ਫਸਲਾਂ ਨੂੰ ਪਾਣੀ ਲਾਉਣਾ ਉਸ ਵੇਲੇ ਆਪਾਂ ਇਹ ਧਿਆਨ ਰੱਖਣਾ ਵੀ ਜਿਹੜੀ ਇਹਦਾ ਜੜ੍ਹ ਖੇਤਰ ਆ ਸਾਡੀਆਂ ਫਸਲਾਂ ਦਾ ਉਹਨੂੰ ਜਿਹੜੀ ਹਵਾ ਦੀ ਸਪਲਾਈ ਆ ਉਹ ਕਦੇ ਇੰਟਰਪਟ ਨਾ ਹੋਵੇ। ਆਪਾਂ ਇਸ ਢੰਗ ਨਾਲ ਆਪਣੀਆਂ ਫਸਲਾਂ ਨੂੰ ਪਾਣੀ ਲਾਉਣਾ ਤੇ ਉਹਨੂੰ ਸੁਲਾਭਾ ਹੀ ਮਿਲੇ ਤੇ ਜਿਹੜੀ ਹੈਗੀ ਆ ਏਅਰ ਸਪਲਾਈ ਦੀ ਰੂਟ ਜ਼ੋਨ ਆ ਉਹ ਕਦੇ ਇੰਟਰਪਟ ਨਾ ਹੋਵੇ। ਦੂਜੇ ਨੰਬਰ ਤੇ ਆਪਾਂ ਦੇਖਦੇ ਹਾਂ ਕਿ ਡਿਵੈਲਪਮੈਂਟ ਆਫ ਓਲਡ ਸਿਵਿਲਾਈਜੇਸ਼ਨ ਜਿਹੜੀਆਂ ਵੱਡੇ ਵੱਡੇ ਸ਼ਹਿਰ ਆ ਉਹ ਕਿੱਥੇ ਡਿਵੈਲਪ ਹੋਏ ਨਦੀਆਂ ਰੁਕਣਾ ਚਾਹੂੰਗਾ
थोड़ा रोकना चाहूंगा, थोड़ा रोकना चाहूंगा, एक गल की फसल नूं पानी की नहीं नमी की लोड़ है। हाँ जी हाँ जी, फसल पानी की नहीं सगो नमी की लोड़ है, इन थोड़ा जा होर विस्तार से दसा जे कि ये चीज विस्तार का लोड़ महसूस कर दी है जी प्लीज। अच्छा हुणे मैं गल कर क्लीयर कर दिया, जिहड़ा जिहड़ी जिहड़ियां साडी बनस्पति आ उह पाणी दी, आपां जे आपां गल करिए जीवन दी, पाणी दी लोड़ नूं मुख रख के जीवन दो हिस्सां च वंड होया, बनस्पति जगत ते पशु जगत। जिहड़ा पशु जगत आ क्रिएटर, उहदे विच आपां आ जांदे आ, कीड़े मकौड़े आ जांदे, पंछी आ जांदे आ, इहनूं क्रिएटर ने की कीता आ, इहनूं थां बदलण दी योग्यता दित्ती है परमात्मा ने, या कादर ने, या क्रिएटर ने इहनूं थां बदलण दी योग्यता क्यों दित्ती, क्योंकि इहनूं लोड़ आ पाणी दी। जिथे पानी का सोमा होगा, छप्पर च, दरिया च, नदी च, उत्थे जाके अपनी लोड़ पूरी कर लूगा, चाहे वह उड़ के चले या तुर के चले। जिहड़ा बनस्पति जगत आ वह एक जगह खड़ा, क्रिएटर ने या परमात्मा ने उन्हें एक जगह खड़ा क्यों किया, क्योंकि इन्हू पानी की लोड़ ही नहीं, इन्हू लोड़ कहदी आ सलाबे की, नमी की, मॉइस्चर की, वह किदा पूरी होंगी आ, रोज देर पैंदी आ, परमात्मा रंग रोज पानी लाता बनस्पति नू। जेकर मीह नहीं, जेकर उन्हां लोड पूरी नहीं हुंदी तेल दे नाल तां मीह पैंदा, जेकर मीह नहीं, मीह दे पानी नाल गल नहीं बणदी, आपां पानी लाणा, आपां पानी किदां लाणा, इह आपां नूं पता होना चाहीदा। हुण मैं थोड़ी अगे गल अगे तोड़दा कि जिहड़ी हैगी डिवेलपमेंट ऑफ होर सिविलाइजेशनस, जिहड़े वड्डे वड्डे शहर आ उह कित्थे कित्थे डिवेलप होए, नदियां दरियावां दे कंढिआं ते, जिथे पानी दा सोमा सी जीवन उत्थे बन पिया, ते जिहड़ा उहदा बसेरा आ जा रेजीडेंस आ वह कितने आ, हमेशा उच्चे थां ते, कदे भी कोई जिहड़ा शहर आ नीवे थां नहीं हुंदा। ते आपां की करना भी जिहड़ी साडे खिते की बनस्पति आ, जिहड़ा इस खिते दा, जिहड़ा इस खिते दा पशु जगत आ, उहदे उह उहते उह नियम लागू होणगे, क्योंकि इहनूं एरोबिक कंडीशन की जरूरत पैंदी है। तां उह इहदे विच की करना, आपां जिहड़ियां अपणियां फसलां, आपां जिहड़ियां फसलां अपणियां उहनां नूं ਆਪਾਂ ਉੱਚੇ, ਉਹਦਾ ਬਸੇਰਾ ਉੱਚੇ ਥਾਂ ਤੇ ਰੱਖਣਾ, ਜਿਹੜਾ ਪਾਣੀ ਆ ਪਾਣੀ ਨੂੰ ਪਾਣੀ ਦੇ ਸੁਭਾਅ ਦਾ ਆਪਾਂ ਨੀਵੇਂ ਥਾਂ ਰੱਖਣਾ। ਹੁਣ ਆਪਾਂ ਆਉਂਦੇ ਹਾਂ ਵੀ ਤੀਜੇ ਪੁਆਇੰਟ ਤੇ, ਜਿਹੜੀ ਆਪਣੇ ਪਿੰਡ ਜਾਂ ਸ਼ਹਿਰ ਦੀ ਗਲੀ ਨਾਲੀ ਆ, ਉਹ ਸਾਨੂੰ ਇੱਕ ਬਹੁਤ ਵੱਡੀ ਸਿੱਖਿਆ ਦਿੰਦੀ ਆ। ਉੱਥੋਂ ਆਪਾਂ ਕੀ ਸਿੱਖਦੇ ਹਾਂ, ਇੱਕ ਗਲੀ ਆ, ਗਲੀ ਦੇ ਨਾਲ ਇੱਕ ਨਾਲੀ ਬਣੀ ਆ, ਨਾਲੀ ਦੇ ਨਾਲ ਇੱਕ ਕੰਧ ਆ, ਕੰਧ ਦੇ ਉੱਤੇ ਸਲਾਬਾ ਚੜ੍ਹਦਾ, ਸਲਾਬਾ ਚੜ੍ਹ ਕੇ ਚਿੱਟੇ ਰੰਗ ਦੀ ਲੇਅਰ ਬਣਦੀ ਆ, ਕੋਈ ਉਹਨੂੰ ਸ਼ੋਰਾ ਕਹਿੰਦਾ, ਕੋਈ ਉਹਨੂੰ ਨੂਣੀ ਕਹਿੰਦਾ, ਕੋਈ ਉਹਨੂੰ ਕਲਰ ਕਹਿੰਦਾ। ਅਸਲ ਵਿੱਚ ਉਹ ਹੈ ਕੀ, ਜਿਹੜਾ ਪਾਣੀ ਆ ਇੱਕ ਉਹ ਸੋਲਵੈਂਟ ਦੇ ਤੌਰ ਤੇ ਕੰਮ ਕਰਦਾ, ਜਿਹੜਾ ਜਿਹੜੀਆਂ ਜਿਹੜਾ ਉਹ ਨੂਣੀ ਆ ਜਾਂ ਕਲਰ ਆ ਉਹ ਹੈਗੇ ਨੇ ਸਲਿਊਟ, ਜਿਹੜਾ ਸੋਲਵੈਂਟ ਚ ਘੋਲ ਕੇ ਸਲਿਊਸ਼ਨ ਤਿਆਰ ਹੁੰਦਾ, ਤੇ ਬਾਈ ਕਪਿਲਰੀ ਰਿਐਕਸ਼ਨ ਜਿਹੜਾ ਪਾਣੀ ਆ ਉਹ ਕੰਧ ਉੱਤੇ ਚੜ੍ਹਦਾ, ਜਿੱਥੇ ਪਾਣੀ ਉੜ ਜਾਂਦਾ ਉੱਥੇ ਉਹ ਜਿਹੜੇ ਸਲਿਊਟਸ ਨੇ ਰਹਿ ਜਾਂਦੇ, ਜਿਹਨੂੰ ਆਪਾਂ ਕਲਰ ਕਹਿੰਦੇ ਹਾਂ ਜਾਂ ਜਿਹਨੂੰ ਆਪਾਂ ਨੂਣੀ ਕਹਿੰਦੇ ਹਾਂ। ਉਸ ਵਿੱਚ ਹੈ ਕੀ, ਉਹ ਜਿਹੜੇ ਫਸਲਾਂ ਦੇ ਰਸੋਈਆਂ ਨੇ ਭੋਜਨ ਤਿਆਰ ਕੀਤਾ ਆ, ਜਿਹੜਾ ਵਾਟਰ ਸੋਲੂਬਲ ਮੈਟਰ ਆ ਉਹ ਪਾਣੀ ਦੇ ਵਿੱਚ ਘੋਲਦਾ, ਪਾਣੀ ਇੱਕ ਟਰਾਂਸਪੋਰਟਰ ਦਾ ਕੰਮ ਕਰਦਾ, ਜਿਸ ਤਰ੍ਹਾਂ ਆਪਾਂ ਗੱਡੀ 'ਚ ਬੈਠ ਕੇ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਹਾਂ। ਤਾਂ ਇਸ ਕਰਕੇ ਜਿਹੜੇ ਤਿੰਨ ਪੁਆਇੰਟ ਆ ਇਹਨਾਂ ਨੂੰ ਪੂਰਾ ਪੂਰਾ ਆਪਾਂ ਨੂੰ ਧਿਆਨ ਨਾਲ ਸਮਝਣ ਦੀ ਲੋੜ ਆ। ਤੇ ਆਪਾਂ ਕਰਨਾ ਕੀ ਆ, ਜਿਸ ਵੇਲੇ ਆਪਾਂ ਆਪਣੀਆਂ ਫਸਲਾਂ ਨੂੰ ਪਾਣੀ ਲਾਉਣਾ, ਜਿਸ ਵੇਲੇ ਆਪਾਂ ਜਿਹੜੇ ਆਪਾਂ ਪਾਣੀ ਲਾਉਂਦੇ ਹਾਂ, ਜਿਸ ਵੇਲੇ ਜਿਹੜਾ ਇਸ ਵੇਲੇ ਮੈਥਡ ਚੱਲ ਰਿਹਾ ਖੇਤੀ ਦਾ, ਉਹਦੇ ਵਿੱਚ ਕੀ ਕਰਦੇ ਹਾਂ, ਆਪਾਂ ਕਿਆਰੇ ਵਿੱਚ ਪਾਣੀ ਭਰ ਦਿੰਦੇ ਹਾਂ। ਜਿਸ ਵੇਲੇ ਕਿਆਰੇ ਦੇ ਵਿੱਚ ਪਾਣੀ, ਉਹਦੇ ਤਿੰਨ ਵੱਡੇ ਨੁਕਸਾਨ ਹੁੰਦੇ ਆ। ਇੱਕ ਤਾਂ ਇਹ ਆ ਵੀ ਜਿਸ ਵੇਲੇ ਕਿਆਰੇ 'ਚ ਪਾਣੀ ਗਿਆ, ਜਿੱਥੇ ਪਾਣੀ ਚੱਲ ਗਿਆ ਉੱਥੇ ਹਵਾ ਬਾਹਰ ਆ ਜਾਣੀ ਆ, ਜਿੱਥੇ ਹਵਾ, ਜਦੋਂ ਹਵਾ ਬਾਹਰ ਆ ਗਈ, ਜਿਹੜੀ ਏਅਰ ਸਪਲਾਈ ਟੂ ਦੀ ਰੋਡ ਜ਼ੋਨ ਆ ਉਹ ਇੰਟਰਪਟ ਹੋ ਜਾਂਦੀ ਆ। ਜਦੋਂ ਇੰਟਰਪਟ ਹੋਣੀ ਆ ਤੇ ਜਿਹੜਾ ਪਲਾਂਟ ਆ ਜਾਂ ਪੌਦਾ ਉਹਦੀ ਫਿਜ਼ੀਓਲੋਜੀਕਲ ਪ੍ਰੋਸੈਸ ਰੁਕਣੀ ਆ, ਪੌਦੇ ਨੇ ਬਿਮਾਰ ਪੈਣਾ, ਬਿਮਾਰ ਪੈ ਕੇ ਪੀਲਾ ਪੈਣਾ, ਜਿਹਦਾ ਆਪਾਂ ਕਣਕ ਨੂੰ ਜਾਂ ਕਿਸੇ ਫਸਲ ਨੂੰ ਪਹਿਲਾਂ ਭਾਰਾ ਪਾਣੀ ਲੱਗ ਜਾਂਦਾ ਉਹ ਪੀੜੀ ਪੈਂਦੀ ਆ। ਜਿਹੜੀ ਆਪਾਂ ਆਮ ਸਾਰੇ ਵਰਤਾਰਾ ਸਾਰਿਆਂ ਨੇ ਦੇਖਿਆ, ਸਾਰੇ ਇਸ ਗੱਲ ਦੇ ਜਾਣਕਾਰ ਨੇ ਕਿ ਜਦੋਂ ਆਪਾਂ ਕਣਕ ਨੂੰ ਪਹਿਲਾਂ ਭਾਰਾ ਪਾਣੀ ਲੱਗ ਜਾਂਦਾ ਤਾਂ ਉਹ ਪੀੜੀ ਪੈਂਦੀ ਆ। ਪੀੜੀ ਕਿਉਂ ਪੈਂਦੀ ਆ, ਕਿਉਂਕਿ ਉਹਦੀ ਸਾਹ ਰੁਕਣ ਕਰਕੇ, ਕਿਉਂਕਿ ਜਿਹੜਾ ਰੂਟ ਜ਼ੋਨ ਆ ਉਹਦੀ ਏਅਰ ਸਪਲਾਈ ਵਿੱਚ ਰੁਕਾਵਟ ਆਉਂਦੀ ਆ, ਤੇ ਉਹ ਰੁਕਾਵਟ ਆਉਣ ਕਰਕੇ ਜਿਹੜਾ ਉਹਦਾ ਸਾਹ ਰੁਕਦਾ, ਸਾਹ ਰੁਕਣ ਕਰਕੇ ਜਿਹੜੀ ਫਿਜ਼ੀਓਲੋਜੀਕਲ ਪ੍ਰੋਸੈਸ ਆ ਉਹ ਰੁਕਦੀ ਆ, ਤੇ ਉਹ ਰੁਕਣ ਕਰਕੇ ਜਿਹੜਾ ਪਲਾਂਟ ਆ ਪੀੜਾ ਪੈਂਦਾ। ਫਿਰ ਸਾਨੂੰ ਜਿਹੜੇ ਸਾਇੰਸਦਾਨ ਨੇ ਉਹਨਾਂ ਨੇ ਸਾਨੂੰ ਤਰੀਕੇ ਦਿੱਤੇ ਆ, ਆਪਾਂ ਯੂਰੀਆ ਚੱਕਦੇ ਹਾਂ, ਹੋਰ ਵਿਧਾਂ ਚੀਜ਼ਾਂ ਚੱਕਦੇ ਆ, ਉਹ ਚੱਕ ਕੇ ਪਾਉਣ ਲੱਗ ਪੈਂਦੇ ਆ। ਦੂਜਾ ਵੱਡਾ ਨੁਕਸਾਨ ਕੀ ਹੋਇਆ, ਜਿਹੜੀ ਮੈਂ ਗੱਲ ਕੀਤੀ ਆ ਵੀ 1 ਗ੍ਰਾਮ ਮਿੱਟੀ ਦੇ ਵਿੱਚ ਜਿਹੜੇ ਫਸਲਾਂ ਦੇ ਰਸੋਈਏ ਨੇ 3 ਕਰੋੜ ਤੋਂ ਲੈ ਕੇ 3 ਅਰਬ ਤੱਕ ਉਹ ਸਾਰੇ ਡੁੱਬ ਗਏ। ਜਿਸ ਵੇਲੇ ਡੁੱਬ ਜਾਣਗੇ ਤਾਂ ਉਹਨਾਂ ਨੂੰ ਕੀ ਹੋਊਗਾ, ਇਨਐਕਟਿਵ ਹੋ ਜਾਣਗੇ ਜਾਂ ਮਰ ਜਾਣਗੇ। ਜਿਸ ਵੇਲੇ ਜਿਹੜੇ ਰਸੋਈਏ ਨਾ ਰਹੇ ਤਾਂ ਭੋਜਨ ਕੌਣ ਤਿਆਰ ਕਰੂਗਾ, ਤੇ ਜਿਹੜਾ ਫਿਰ ਆਪਾਂ ਨੂੰ ਕਰਨਾ ਪੈਣਾ ਇਹ ਭੋਜਨ ਜਿਹੜਾ ਹੈਗਾ ਉਹ ਹੋਟਲ ਤੋਂ ਮੰਗਵਾ ਕੇ DAP ਯੂਰੀਆ ਜਾਂ ਹੋਰ ਜਿੱਦਾਂ ਜਿਹੜੀ ਚੀਜ਼ਾਂ ਆਪਾਂ ਦਿੰਦੇ ਹਾਂ ਉਹ ਆਪਾਂ ਆਪਣੀਆਂ ਫਸਲਾਂ ਨੂੰ ਪਾਉਣ ਲੱਗ ਪੈਂਦੇ ਹਾਂ।
तीजा वड्डा नुकसान की होया कि मरण तो पहला रसोईयां ने जिहड़ा भोजन तैयार किया सीगा उह पानी च घुल गया, पानी च घुल के उह थले नूं जाऊगा, जिहड़ा साडा अंडरग्राउंड वाटर है जिहड़ा आपां पीण वास्ते यूज करदे आ उहनूं पोल्यूट करूगा, जिस वेले उहनूं प्रदूषित कर दूगा फिर सानूं आरओ लवाउणे पैणगे, जिस तरह हुण लवाउणे पै गए आ जिहड़े फिल्टर आपां लवा रहे आ, उहदा इही रीजन हैगा वी जिहड़ा साडी मोहताज है पानी दी उह जाणी कि थले नूं जांदी आ, थले जाण करके ना उह पानी जिन्ने वी उहदे विच हैगे आ सॉलिड मैटर सारा थले जांदा लीच होके ते जिहड़ा पानी आ ਉਹਨੂੰ ਪੋਲਿਊਟ ਕਰਦਾ ਜਿਹੜਾ ਆਪਾਂ ਪੀਣ ਵਾਸਤੇ ਯੂਜ ਕਰਦੇ ਹਾਂ। ਤੇ ਜਿਹੜਾ ਆਪਾਂ ਨੂੰ ਕਰਨਾ ਕੀ ਪੈਣਾ ਹੁਣ ਤੇ ਆਪਾਂ ਨੂੰ ਇਸ ਢੰਗ ਨਾਲ ਖੇਤੀ ਕਰਨੀ ਪਏਗੀ, ਬੈੱਡ ਉੱਤੇ ਖੇਤੀ ਕਰਨੀ ਪੈਣੀ ਹੈ, ਜਿਹੜਾ ਪਾਣੀ ਆ ਪਾਣੀ ਨੂੰ ਪਾਣੀ ਦੇ ਸੁਭਾਅ ਮੁਤਾਬਕ ਨੀਵੇਂ ਥਾਂ ਰੱਖਣਾ ਪਏਗਾ। ਫਿਰ ਉਹਨਾਂ ਕੀ ਹੋਊਗਾ ਇੱਕ ਤਾਂ ਬੈੱਡ ਕਿਉਂਕਿ ਆਪਾਂ ਨੂੰ ਖਾਲੀ ਦੇ ਵਿੱਚ ਸਿਰਫ ਪਾਣੀ ਲਾਉਣਾ ਤੇ ਜਿਹੜੇ ਸਾਡੇ ਪੌਦੇ ਨੇ ਉੱਚੇ ਥਾਂ ਆ, ਇਸ ਕਰਕੇ ਕਦੇ ਵੀ ਉਹਦੀ ਜਿਹੜੀ ਆ ਇਹ ਸਪਲਾਈ ਟੂ ਦੀ ਰੂਟ ਜੋਨ ਹੈ ਇੰਟਰਪਟ ਨਹੀਂ ਹੋਏਗੀ। ਤੇ ਜਿਹੜਾ ਬੈੱਡ ਆ ਬੈੱਡ ਉੱਤੇ ਕਿਉਂਕਿ ਕਦੇ ਹੜ ਨਹੀਂ ਆਉਣਾ ਹੈਗਾ, ਪਾਣੀ ਸਿਰਫ ਕਾਲੀ ਦੇ ਰਹਿਣਾ ਬਕਾਲੀ ਉੱਚ ਰਹਿਣਾ। ਜਿਹੜੇ ਸਾਡੇ ਫਸਲਾਂ ਦੇ ਰਸੋਈਏ ਨੇ ਮਾਈਕਰੋ ਆਰਗਨਿਜ਼ਮਸ ਉਹ ਹਮੇਸ਼ਾ ਹੀ ਬ੍ਰਿਕਸ ਦੇ ਮੋਲ ਦੇ ਰਹਿਣਗੇ, ਸਰਵਾਈਵ ਕਰਨਗੇ, ਮਲਟੀਪਲਾਈ ਕਰਨਗੇ। ਤੇ ਉਹ ਤੋਂ ਬਾਅਦ ਕੀ ਹੋਣਾ ਹੈਗਾ ਜਿਹੜਾ ਪਾਣੀ ਜਿਹੜਾ ਸਾਡਾ ਪਾਣੀ ਆਪਾਂ ਜਿਸ ਵੇਲੇ ਖਾਲੀ ਵਿੱਚ ਲਾਉਂਦੇ ਹਾਂ ਉਹ ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈਗੀ ਆ ਵੀ ਕੰਧ ਉੱਤੇ ਸਲਾਬਾ ਚੜਦਾ, ਪਾਣੀ ਆਪਣੇ ਆਪ ਸਾਡੀਆਂ ਫਸਲਾਂ ਨੂੰ ਖਾਦ ਪਾਊਗਾ ਜਿਹੜਾ ਰਸੋਈਆਂ ਨੇ ਤਿਆਰ ਕੀਤਾ ਹੈ। ਸਾਨੂੰ ਬਾਹਰੋਂ ਕੋਈ ਵੀ ਖਾਦ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ। ਜਦੋਂ ਆਪਾਂ ਇਸ ਢੰਗ ਨਾਲ ਕੰਮ ਕਰਾਂਗੇ ਤਾਂ ਜਿਹੜੀ ਸਾਡੀ ਖੇਤੀ ਆ ਵਿਦਾਊਟ ਐਨੀ ਅਨਨੈਚੁਰਲ ਸਪੋਰਟ ਯਾਨੀ ਕਿ ਉਸ ਢੰਗ ਨਾਲ ਤਿਆਰ ਹੋਊਗੀ ਜੋ ਕੁਦਰਤ ਦੇ ਨਿਜ਼ਮ ਨੇ ਆਹਾਰ ਤਿਆਰ ਕਰਨ ਵਾਸਤੇ। ਹੁਣ ਜਿਹੜਾ ਜੀਵਨ ਦਾ ਆਹਾਰ ਆ ਤੇ ਜੀਵਨ ਦਾ ਆਧਾਰ ਆ, ਜੀਵਨ ਦਾ ਆਧਾਰ ਨੂੰ ਵੀ ਆਪਾਂ ਕੀ ਕਰ ਰਹੇ ਹਾਂ ਵੀ ਡੇ ਬਾਈ ਡੇ ਪੋਲਿਊਟ ਕਰੀ ਜਾਂਦੇ ਹਾਂ। ਹਰ ਇੱਕ ਪ੍ਰਾਣੀ ਯਾਨੀ ਮਨੁੱਖ ਜਿਹੜਾ ਹੈਗਾ ਸਮਾਜ ਦਾ ਹਰ ਇੱਕ ਪ੍ਰਾਣੀ ਜਿਹੜਾ ਆ ਉਹ ਇਸ ਵਿੱਚ ਆਪਣਾ ਯੋਗਦਾਨ ਪਾਉਂਦਾ, ਡੇ ਬਾਈ ਡੇ ਨੂੰ ਹਵਾ ਨੂੰ ਪੋਲਿਊਟ ਕਰ ਰਿਹਾ, ਜਿਹੜੀ ਸਾਨੂੰ ਅੱਜ ਹਵਾ ਮਿਲਣੀ ਆ ਉਹ ਕੱਲ੍ਹ ਨੂੰ ਨਹੀਂ ਮਿਲਣੀ। ਇਸ ਤਰ੍ਹਾਂ ਜਿਹੜਾ ਪਾਣੀ ਆ ਉਹ ਵੀ ਡੇ ਵੇਲੇ ਪੋਲਿਊਟ ਹੋ ਰਿਹਾ, ਜਿਹੜਾ ਅੱਜ ਪਾਣੀ ਮਿਲਣਾ ਆਪਾਂ ਨੂੰ ਕੱਲ੍ਹ ਨੂੰ ਨਹੀਂ ਮਿਲਣਾ। ਇਸ ਤਰ੍ਹਾਂ ਜਿਹੜੀ ਆਪਣੀ ਧਰਤੀ ਮਾਤਾ ਆ ਉਹਨੂੰ ਵੀ ਆਪਾਂ ਪੋਲਿਊਟ ਕਰ ਰਹੇ ਹਾਂ, ਆਪਾਂ ਖਾਦਾਂ ਪਾ ਰਹੇ ਹਾਂ, ਹੋਰ ਨਜ਼ਾਰਾ ਪਾ ਰਹੇ ਹਾਂ। ਇਹ ਸਾਰਾ ਕੁਛ ਯਾਨੀ ਕਿ ਨੇਚਰ ਦਾ ਜੀਵਨ ਪ੍ਰਤੀ ਰਵੱਈਆ ਕੀ ਆ ਉਹਨੂੰ ਸਮਝ ਕੇ ਜਿਸ ਵੇਲੇ ਆਪਾਂ ਆਪਣੀ ਖੇਤੀ ਨੂੰ ਕਰਾਂਗੇ ਤਾਂ ਜਿਹੜੀ ਸਾਡੀ ਖੇਤੀ ਆ ਇੱਕ ਇਹੋ ਜਿਹਾ ਢੰਗ ਨਾਲ ਡਿਵੈਲਪ ਹੋ ਜਾਏਗੀ ਤੇ ਜਿਹੜਾ ਸਾਡਾ ਆਹਾਰ ਆ ਜਿਹੜਾ ਜੀਵਨ ਦਾ ਉਹ ਬਿਲਕੁਲ ਸ਼ੁੱਧ ਮਿਲੂਗਾ ਔਰ ਜਿਹੜਾ ਹੈਗਾ ਕੁਦਰਤ ਦੇ ਅਸੂਲਾਂ ਦੇ ਮੁਤਾਬਕ ਜਿਹੜਾ ਤਿਆਰ ਹੋਇਆ ਉਹ ਭੋਜਨ ਮਿਲੂਗਾ। ਹੁਣ ਜਿਹੜੀ ਹੈਗੀ ਆ ਰਸਾਇਣਿਕ ਖੇਤੀ ਤੇ ਲੋਕਾਂ ਨੇ ਕੀ ਕੀਤਾ, ਜਿਹੜੀ ਖੇਤੀ ਆ ਉਹਨੂੰ ਦੋ ਹਿੱਸਿਆਂ 'ਚ ਵੰਡ ਲਿਆ, ਇੱਕ ਨੂੰ ਰਸਾਇਣਿਕ ਖੇਤੀ ਕਹਿਣ ਲੱਗ ਪਏ, ਦੂਜੀ ਨੂੰ ਕੁਦਰਤੀ ਖੇਤੀ ਕਹਿਣ ਲੱਗ ਪਏ। ਹੁਣ ਜਿਹੜੀ ਰਸਾਇਣਿਕ ਖੇਤੀ ਆ ਉਹਦੇ ਵਿੱਚੋਂ ਜੇ ਆਪਾਂ ਰਸਾਇਣਾਂ ਨੂੰ ਬਾਹਰ ਕੱਢ ਦਈਏ ਤਾਂ ਸਾਡੀ ਖੇਤੀ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜੇਕਰ ਆਪਾਂ ਕੁਦਰਤੀ ਖੇਤੀ ਵਿੱਚੋਂ ਕੁਦਰਤ ਨੂੰ ਬਾਹਰ ਕੱਢੀਏ ਫਿਰ ਸਾਡੇ ਕੋਲ ਕੀ ਬਚੇਗਾ, ਕੁਛ ਵੀ ਨਹੀਂ ਬਚਣਾ ਹੈਗਾ। ਤੇ ਆਪਾਂ ਨੂੰ ਕਰਨ ਦੀ ਲੋੜ ਕੀ ਆ, ਯਾਨੀ ਕਿ ਮੈਂ ਇਸ ਤਰ੍ਹਾਂ ਕਿਉਂ ਕਿਹਾ, ਕਿਉਂਕਿ ਜਿਹੜੀ ਖੇਤੀ ਲਫ਼ਜ਼ ਆ ਇਹ ਆਪਣੇ ਆਪ ਵਿੱਚ ਹੀ ਅੰਡਰਸਟੂਡ ਆ, ਸੈਲਫ ਐਕਸਪਲੇਨੇਟਰੀ, ਵੀ ਜਿਹੜੀ ਖੇਤੀ ਹੈ ਕੁਦਰਤੀ, ਕੁਦਰਤ ਤੋਂ ਬਿਨਾਂ ਚੱਲੇ ਨਹੀਂ ਸਕਦੀ ਖੇਤੀ। ਖੇਤੀ ਦਾ ਇੱਥੇ ਕੁਦਰਤੀਕਰਨ ਕਰਨ ਦੀ ਲੋੜ ਆ। ਕੁਦਰਤੀਕਰਨ ਕੀ ਆ, ਨੈਚੁਰਲਾਈਜੇਸ਼ਨ ਆਫ ਐਗਰੀਕਲਚਰ। ਜੇਕਰ ਆਪਾਂ ਇਹਦੀ ਐਗਜ਼ਾਮਪਲ ਲੈਣੀ ਆ, ਜਿਸ ਤਰ੍ਹਾਂ ਆਪਾਂ ਗੰਨੇ ਤੋਂ ਸ਼ੁਰੂ ਕਰ ਲੈਂਦੇ ਹਾਂ, ਗੰਨਾ ਜਿਹੜਾ ਵਰਟੀਕਲੀ ਗਰੋ ਕਰਦਾ ਉਹਦੇ ਵਿੱਚ ਨੋਡ ਇੰਟਰ ਨੋਡ ਆ, ਤੇ ਪੱਤੇ ਫੂਡ ਫੈਕਟਰੀ ਆਫ ਦੀ ਪਲਾਂਟ ਆ, ਵਾਈ ਫੋਟੋਸਿੰਥੇਸਿਸ ਸੋਲਰ ਐਨਰਜੀ ਕਨਵਰਟਡ ਟੂ ਕੈਮੀਕਲ ਐਨਰਜੀ, ਉਹਦੇ ਵਿੱਚ ਪੱਤਿਆਂ ਵਿੱਚ ਖੁਰਾਕ ਬਣੀ, ਖੁਰਾਕ ਬਣ ਕੇ ਥੱਲੇ ਜਮ੍ਹਾਂ ਹੋਈ ਵਾਈ ਗ੍ਰੈਵੀਟੇਸ਼ਨਲ ਫੋਰਸ, ਦੋ ਤਰ੍ਹਾਂ ਮੂਵ ਕੀਤੀ, ਇੱਕ ਤੇ ਵਾਈ ਟਰਾਂਸਪੋਰਟੇਸ਼ਨ, ਉਹ ਆ ਕੇ ਗੰਨੇ ਦੇ ਵਿੱਚ ਜਮ੍ਹਾਂ ਹੁੰਦੀ ਆ, ਪੱਤਿਆਂ ਵਿੱਚ ਤਿਆਰ ਹੋਈ, ਥੱਲੇ ਆ ਕੇ ਗੰਨੇ ਦੇ ਵਿੱਚ ਜਮ੍ਹਾਂ ਹੋ ਗਈ। ਉਹਦੇ ਵਿੱਚ ਵੀ ਕੀਤਾ ਨਿਤਿਨ ਨੇ ਨੋਡ ਇੰਟਰ ਨੋਡ, ਹਰੇਕ ਨੋਡ ਦੇ ਉੱਤੇ ਇੱਕ ਅੱਖ ਲੱਗੀ ਆ, ਉਸ ਅੱਖ ਨੂੰ ਪੂਰੀ ਚੰਗੀ ਤਰ੍ਹਾਂ ਲਗਵਾਇਆ, ਸ਼ੈਲਟਰ ਦਿੱਤੀ ਆ ਪਰਮਾਤਮਾ ਨੇ ਤਾਂ ਕਿ ਇਹਨੂੰ ਇੰਜਰੀ ਵਗੈਰਾ ਨਾ ਕੋਈ ਵੀ ਆਵੇ। ਤਾਂ ਆਪਾਂ ਕਰਨਾ ਕੀ ਆ, ਕਿਉਂਕਿ ਹਰੇਕ ਗੱਠ ਦੇ ਉੱਤੇ ਇੱਕ ਸਮਝ ਲਓ ਵੀ ਇੱਕ ਯੂਨਿਟ ਆ ਉਹ, ਆਪਾਂ ਕਰਦੇ ਕੀ ਆ ਵੀ ਗੰਨਾ ਜਿਹੜਾ ਕੱਟਣਾ ਜਿਹੜਾ ਨੋਡ ਆ ਉਹ ਤੋਂ ਇੰਚ ਥੱਲੇ ਇੰਚ ਥੱਲੇ ਕਰਕੇ ਉਹਨੂੰ ਸਿੱਧਾ ਖੜਾ ਕਰਨਾ। ਹੁਣ ਜਿਹੜਾ ਗੰਨਾ ਆ ਤੇ ਉਹ ਸਿੱਧਾ ਖੜਾ ਵਰਟੀਕਲੀ ਗਰੋ ਕਰਦਾ, ਖੀਰਾ, ਘੀਆ, ਖਰਬੂਜਾ, ਹਦਵਾਣਾ ਇਹ ਸਾਰੇ ਹੋਰੀਜੈਂਟਲੀ ਗਰੋ ਕਰਦੇ ਆ। ਜੇਕਰ ਨੇਚਰ ਚਾਹੁੰਦੀ ਤਾਂ ਗੰਨੇ ਨੂੰ ਵੀ ਲੰਮਾ ਪਾ ਸਕਦੀ ਸੀ, ਪਰ ਗੰਨਾ ਉਹਨੇ ਸਿੱਧਾ ਖੜਾ ਕੀਤਾ। ਆਪਾਂ ਕੀ ਕਰਦੇ, ਜਿਹੜੀ ਖੇਤੀ ਆ ਉਹ ਹੈ ਕੁਦਰਤੀ ਵਰਤਾਰਾ, ਨੈਚੁਰਲ ਫਨੋਮਨਾ, ਜਿੰਨਾ ਆਪਾਂ ਨੇਚਰ ਦਾ ਸਹਿਯੋਗ ਲਵਾਂਗੇ ਉਨੀ ਆਪਣੀ ਖੇਤੀ ਵਧੀਆ ਹੋਊਗੀ। ਆਪਾਂ ਕੀ ਕਰਦੇ ਹਾਂ ਗੰਨੇ ਦੇ ਮਾਮਲੇ ਦੇ ਵਿੱਚ, ਐਟ ਦੀ ਫਸਟ ਏਜ ਵੀ ਆਰ ਅਗੇਂਸਟ ਦੀ ਵਿਲ ਆਫ ਨੇਚਰ। ਆਪਾਂ ਕੀ ਕਰਦੇ ਹਾਂ ਗੰਨਾ ਕੱਟਦੇ ਹਾਂ, ਗੰਨਾ ਕੱਟ ਕੇ ਉਹਨੂੰ ਲੰਮਾ ਪਾਉਣ ਲੱਗ ਪੈਂਦੇ ਹਾਂ, ਪਰ ਕੁਦਰਤ ਨੇ ਗੰਨਾ ਖੜਾ ਕੀਤਾ। ਇਸ ਕਰਕੇ ਆਪਾਂ ਕੀ ਕਰਨਾ ਹੋਇਆ, ਗੰਨੇ ਨੂੰ ਉਹਦਾ ਜਿਹੜਾ ਯੂਨਿਟ ਆ ਉਹਨੂੰ ਲੈ ਕੇ ਉਹਨੂੰ ਆਪਾਂ ਸਿੱਧਾ ਖੜਾ ਕਰਨਾ ਜਿੱਦਾਂ ਨੇਚਰ ਨੇ ਉਹਨੂੰ ਖੜਾ ਕੀਤਾ ਹੈ।
ਤੇ ਜਿਹੜਾ ਜਦੋਂ ਇਸਨੇ ਇਸ ਤਰ੍ਹਾਂ ਢੰਗ ਨਾਲ ਕੰਮ ਕੀਤਾ, 8x4 ਦੇ ਉੱਤੇ ਗੰਨਾ ਬੀਜਿਆ ਜਾਂਦਾ ਤੇ ਗੰਨੇ ਦੀਆਂ ਜਿਹੜੀਆਂ ਪੋਰੀਆਂ ਨੇ ਉਹ ਸਿਰਫ 1250 ਏਕੜ ਵਿੱਚ ਲੱਗਦੀਆਂ, ਲਗਭਗ 70 ਗੰਨੇ ਆ ਜਾਂਦੇ ਆ ਜਿਹੜਾ ਏਕੜ ਦਾ ਇੱਕ ਬੀਜ ਪੈਦਾ ਹੋ ਜਾਂਦਾ। ਤੇ ਉਹ ਤੋਂ ਜਿਹੜੀ ਇਹ ਹੈ ਨੈਚੁਰਲਾਈਜੇਸ਼ਨ, ਨੈਚੁਰਲਾਈਜੇਸ਼ਨ ਕਰਨ ਦੀ ਜ਼ਰੂਰਤ ਹੈਗੀ ਆ। ਫਿਰ ਉਹ ਤੋਂ ਬਾਅਦ ਆ ਜਾਂਦੀ ਆ ਜਿਹੜਾ ਪਾਣੀ ਦਾ ਹੋਇਆ, ਪਾਣੀ ਤੋਂ ਬਾਅਦ ਜਿਹੜਾ ਪੰਜਵਾਂ ਜਿਹੜਾ ਜਿਸ ਕਿਸਾਨ ਨੂੰ ਪਾਣੀ ਦੀ ਇੰਪੋਰਟੈਂਸ ਦੀ ਸਮਝ ਲੱਗ ਗਈ, ਉਹ ਇੱਕ ਬਹੁਤ ਵਧੀਆ ਕਿਸਾਨ ਆ। ਜਿਹਨੂੰ ਪੰਜਵੇਂ ਤੱਤ ਆਕਾਸ਼ ਦੀ ਸਮਝ ਲੱਗ ਗਈ, ਉਹ ਹੈਗਾ ਸੁਪਰ, ਉਹਦਾ ਕੋਈ ਨੀ ਮੁਕਾਬਲਾ ਕਰ ਸਕਦਾ ਐਨੀਵੇਅਰ ਇਨ ਦੀ ਵਰਲਡ, ਕਿਤੇ ਵੀ ਕੋਈ ਚੱਲ ਜਾਵੇ। ਜਿਹੜਾ ਪੰਜਵਾਂ ਤੱਤ ਆਕਾਸ਼ ਕੀ ਆ, ਆਕਾਸ਼ ਦਾ ਮਤਲਬ ਹੈਗਾ ਵੀ ਇੱਕ ਪ੍ਰਾਣੀ ਦੇ ਰਹਿਣ ਵਾਸਤੇ ਜਗ੍ਹਾ ਕਿੰਨੀ ਚਾਹੀਦੀ ਆ। ਜਿੱਥੇ ਨਾ ਗੰਨੇ ਦੀ ਮੈਂ ਗੱਲ ਕੀਤੀ ਆ, ਗੰਨੇ ਵਾਸਤੇ ਉਹ ਹੈਗਾ ਜਿਹੜਾ ਘੱਟ ਤੋਂ ਘੱਟ ਜਿਹੜਾ ਡਿਸਟੈਂਸ 8x2 8 ਫੁੱਟ ਰੋਟੋ ਕਿਤਾਬ ਦੇ ਤੌਰ ਦਾ ਮਤਲਬ ਆ, ਜਿਹੜੀ ਇੱਕ ਇੱਕ ਪੋਰੀ ਲਾਉਣੀ ਹੈਗੀ ਆ ਆਪਾਂ 4-4 ਫੁੱਟ ਦੇ ਉੱਤੇ ਲਾਉਣੀ ਹੈਗੀ ਆ। ਤੇ ਫਿਰ ਉਹ ਤੋਂ ਬਾਅਦ ਆ ਜਾਂਦੀ ਹੈਗੀ ਆ ਵੀ ਜਿੱਦਾਂ ਜਿਹੜੀ ਅਗਨੀ ਦੀ ਲੋੜ ਨੂੰ ਮੁੱਖ ਰੱਖ ਕੇ ਫਸਲਾਂ ਦੋ ਹਿੱਸਿਆਂ 'ਚ ਵੰਡ ਹੋਈਆਂ ਆ, ਇੱਕ ਜ਼ਿਆਦਾ ਅਗਨੀ ਲੈ ਕੇ ਜ਼ਿਆਦਾ ਝਾੜ ਦਿੰਦੀਆਂ ਤੇ ਇੱਕ ਘੱਟ ਅਗਨੀ ਲੈ ਕੇ ਜ਼ਿਆਦਾ ਝਾੜ ਦਿੰਦੀਆਂ। ਜਿੱਦਾਂ ਹਾੜੀ ਸਾਉਣੀ ਦੀਆਂ ਫਸਲਾਂ ਜਿਹੜੀਆਂ ਇਸ ਕੈਟੇਗਰੀ ਵਿੱਚ ਆਪਾਂ ਨੂੰ ਮੋਟੇ ਤੌਰ 'ਤੇ ਵੰਡਿਆ ਆ। ਉਹ ਤੋਂ ਬਾਅਦ ਆ ਜਾਂਦਾ ਪੰਜਵਾਂ ਤੱਤ ਆਕਾਸ਼, ਜਿਸ ਬੰਦੇ ਨੂੰ ਆਕਾਸ਼ ਦੀ ਸਮਝ ਲੱਗਦੀ ਆ ਉਹ ਹੈ ਸੁਪਰ, ਕੋਈ ਵੀ ਉਹਦਾ ਮੁਕਾਬਲਾ ਨਹੀਂ ਕਰ ਪਾਏਗਾ ਐਨੀਵੇਅਰ ਇਨ ਦੀ ਵਰਲਡ, ਕੋਈ ਕਿਤੇ ਚੱਲ ਜਾਵੇ। ਪੰਜਵਾਂ ਤੱਤ ਆਕਾਸ਼ ਕੀ ਆ, ਇੱਕ ਪ੍ਰਾਣੀ ਦੇ ਰਹਿਣ ਵਾਸਤੇ ਜਗ੍ਹਾ ਕਿੰਨੀ ਚਾਹੀਦੀ ਹੈ। ਆਪਾਂ ਨੂੰ ਕਰਨਾ ਕੀ ਪੈਣਾ, ਯੂਨੀਵਰਸਲ ਡਿਸਟ੍ਰੀਬਿਊਸ਼ਨ ਆਫ ਪਲਾਂਟਸ, ਜਿਹੜੇ ਆਪਣੇ ਖੇਤਾਂ ਦੇ ਵਿੱਚ ਆਪਾਂ ਜਿਹੜਾ ਫਾਸਲਾ ਉਹਨੂੰ ਨਿਰਧਾਰਿਤ ਕਰੀਏ, ਕਿੰਨਾ ਘੱਟ ਤੋਂ ਘੱਟ ਆਪਾਂ ਨੂੰ ਫਾਸਲਾ ਚਾਹੀਦਾ। ਗੰਨੇ ਵਿੱਚ ਜਿਹੜਾ ਹੈਗਾ ਉਹ 8x4, ਜਿਹੜਾ ਹੈਗਾ ਆਪਣਾ ਕਪਾਹ ਆ ਉਹਦੇ ਵਿੱਚ ਸਿਰਫ 1250 ਦਾਣੇ, ਅਰਹਰ ਜਿਹੜੀ ਆ ਉਹਦੇ ਵਿੱਚ ਵੀ ਸਿਰਫ 1250 ਦਾਣੇ, ਤੇ ਜਿਹੜੀ ਹੈਗੀ ਆ ਸਰੋਂ, ਸਰੋਂ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਲੌਂਗ ਡਿਊਰੇਸ਼ਨ ਕ੍ਰੋਪ ਆ ਉਹ ਲਾਉਣੇ ਹੈਗੇ ਆ 3-3 ਫੁੱਟ ਦੇ ਉੱਤੇ ਇੱਕ ਇੱਕ ਦਾਣਾ, ਲਗਭਗ 6 ਗ੍ਰਾਮ ਦੇ ਕਰੀਬ ਬੀਜ ਪੈਂਦਾ ਏਕੜ ਦੇ ਵਿੱਚ। ਤੇ ਜਿਹੜੀ ਹੈਗੀ ਆ ਸ਼ੋਰਟ ਡਿਊਰੇਸ਼ਨ ਉਹਦੇ ਵਿੱਚ ਲਗਭਗ 20 ਗ੍ਰਾਮ ਦੇ ਬੀਜ ਪੈਂਦਾ, 20 ਗ੍ਰਾਮ ਦੇ ਕਰੀਬ ਬੀਜ ਪੈਂਦਾ, ਤੇ ਦੋਨੇ ਫਸਲਾਂ ਇਕੱਠੀਆਂ ਗੰਨੇ ਦੇ ਵਿੱਚ ਹੋ ਸਕਦੀਆਂ। ਹੁਣ ਜੇਕਰ ਆਪਾਂ ਕਿਸਾਨੀ ਨੂੰ ਕਣਕ ਕੇ ਆਰਥਿਕ ਪੱਖ ਤੋਂ ਮਜ਼ਬੂਤ ਕਰਨਾ ਤਾਂ ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਕਣਕ ਇੱਦਾਂ ਦਾ ਵਿਕਾਸ ਮਾਡਲ ਡਿਵੈਲਪ ਕਰੀਏ ਕਿ ਜਿਹੜਾ ਇੱਕ ਜਿਹੜੀ ਫਸਲ ਆ ਉਹ ਕਿਸਾਨ ਦੀ ਸਿਕਿਉਰਿਟੀ ਬਣੇ ਤੇ ਦੂਜੀ ਜਿਹੜੀ ਫਸਲਾਂ ਉਹ ਸਾਰੇ ਖਰਚੇ ਚੱਕਣ। ਹੁਣ ਜਿੰਨੀਆਂ ਜੇਕਰ ਆਪਾਂ ਕਿਸਾਨੀ ਦੀ ਆਰਥਿਕ ਪੱਖ ਤੋਂ ਮਜ਼ਬੂਤੀ ਦੀ ਗੱਲ ਕਰਦੇ ਹਾਂ, ਅਵਤਾਰ ਸਿੰਘ ਜੀ, ਜਿਹੜਾ ਤੁਸੀਂ ਇਹ ਕਿਹਾ ਬੀਜ ਆ ਜਿਹੜਾ ਬਹੁਤ ਘੱਟ ਦੱਸਿਆ ਤੁਸੀਂ, ਇਹ ਅਲੱਗ ਅਲੱਗ ਜਿਵੇਂ ਖਿੱਤੇ ਨੇ ਜਿੱਥੇ ਜ਼ਮੀਨਾਂ ਭਾਰੀਆਂ ਨੇ ਜਾਂ ਪਤਲੀਆਂ ਨੇ ਛੋਟੀਆਂ ਨੇ, ਉਹਨਾਂ ਦੇ ਹਿਸਾਬ ਨਾਲ ਜਿਹੜਾ ਇਹਨਾਂ ਦਾ ਬੀਜ ਆ ਘੱਟ ਵੱਧ ਹੁੰਦਾ ਹੋਊਗਾ? ਜਿਵੇਂ ਤੁਹਾਡੇ ਮੰਨ ਲਓ ਜ਼ਮੀਨ ਸ਼ਾਇਦ ਜ਼ਿਆਦਾ ਤਾਕਤਵਰ ਨੇ, ਇਹਨਾਂ ਇਹਦੇ ਬਾਰੇ ਥੋੜਾ ਜਿਹਾ। ਅਸਲ ਵਿੱਚ ਇੱਦਾਂ ਹੈਗੀ ਆ ਵੀ ਜਿਹੜੀ ਜ਼ਿਆਦਾ ਹਲਕੀਆਂ ਜ਼ਮੀਨਾਂ ਆ, ਜ਼ਮੀਨ ਦੀ ਜਿਹੜੀ ਕੈਟੇਗਰੀ ਆ ਉਹਨੂੰ ਧਿਆਨ ਵਿੱਚ ਰੱਖ ਕੇ ਜਿਸ ਤਰ੍ਹਾਂ ਦੀਆਂ ਫਸਲਾਂ ਉੱਥੇ ਹੁੰਦੀਆਂ ਉਸ ਤਰ੍ਹਾਂ ਦੀਆਂ ਫਸਲਾਂ ਵਿਗਣੀਆਂ ਚਾਹੀਦੀਆਂ। ਜਿੱਥੇ ਯਾਨੀ ਕਿ ਸਰੋਂ ਵਧੀਆ ਢੰਗ ਨਾਲ ਹੋ ਰਹੀ ਆ, ਜਿੱਥੇ ਗੰਨਾ ਵਧੀਆ ਢੰਗ ਨਾਲ ਹੋ ਰਿਹਾ ਉੱਥੇ ਯਾਨੀ ਕਿ ਜਿਹੜੀ ਬੀਜ ਦੀ ਇਹ ਜਿਹੜੀ ਮਾਤਰਾ ਹੈ ਇੰਨੀ ਯਾਨੀ ਕਿ ਸਫੀਸ਼ੈਂਟ ਆ, ਇਹ ਤੋਂ ਵੱਧ ਯਾਨੀ ਕਿ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇ ਆਪਾਂ ਇੱਕ ਓਪਟੀਮਮ ਲੈਵਲ ਆ, ਜੇ ਆਪਾਂ ਉਹ ਤੋਂ ਬੀਜ ਨੂੰ ਵਧਾਵਾਂਗੇ ਤਾਂ ਵੀ ਸਾਡਾ ਨੁਕਸਾਨ ਹੋਊਗਾ, ਜੇਕਰ ਆਪਾਂ ਉਹ ਥੱਲੇ ਲੈ ਕੇ ਆਵਾਂਗੇ ਤਾਂ ਵੀ ਨੁਕਸਾਨ ਹੋਊਗਾ। ਦੋ ਤਰ੍ਹਾਂ ਦੇ ਕੰਪੀਟੀਸ਼ਨ ਨੇ ਮੁਕਾਬਲੇਬਾਜ਼ੀ ਆ ਫਸਲਾਂ ਦੇ ਵਿੱਚ, ਇੱਕ ਨੂੰ ਇੰਟਰ ਕ੍ਰੋਪ ਕੰਪੀਟੀਸ਼ਨ ਤੇ ਦੂਜਾ ਹੈਗੀ ਇੰਟਰਾ ਕ੍ਰੋਪ ਕੰਪੀਟੀਸ਼ਨ। ਇੰਟਰ ਕ੍ਰੋਪ ਕੰਪੀਟੀਸ਼ਨ ਕਿਹੜਾ, ਜਿੱਦਾਂ ਗੰਨੇ ਤੋਂ ਗੰਨੇ ਦੇ ਬੂਟੇ ਦਾ ਕੰਪੀਟੀਸ਼ਨ ਮੁਕਾਬਲੇਬਾਜ਼ੀ, ਤੇ ਦੂਜਾ ਹੈਗਾ ਜਿਹੜਾ ਖੜ ਪਤਵਾਰ ਜਾਂ ਘਾਹ ਵਗੈਰਾ ਹੋ ਜਾਂਦਾ ਉਹਦੇ ਔਰ ਗੰਨੇ ਦੇ ਬੂਟੇ ਦਾ ਜਿਹੜਾ ਮੁਕਾਬਲੇਬਾਜ਼ੀ ਆ। ਇਹ ਦੋਨੇ ਤਰ੍ਹਾਂ ਦੀ ਜਿਸ ਵੇਲੇ ਆਪਾਂ ਮੁਕਾਬਲੇਬਾਜ਼ੀ ਘਟਾਵਾਂਗੇ ਤਾਂ ਜਿਹੜਾ ਸਾਡਾ ਝਾੜ ਆ ਉਹ ਮੈਕਸੀਮਮ ਤੇ ਜਾਏਗਾ। ਇਸ ਕਰਕੇ ਆਪਾਂ ਨੂੰ ਜਿਹੜੇ ਖੜ ਪਤਵਾਰ ਵਗੈਰਾ ਨਦੀਨਾਂ ਤੋਂ ਰੋਕਥਾਮ ਇਹਦੇ ਉੱਤੇ ਵੀ ਖਾਸ ਪ੍ਰਬੰਧ ਕਰਨਾ ਪਊਗਾ, ਧਿਆਨ ਰੱਖਣਾ ਪਊਗਾ। ਤੇ ਇਹ ਜਿਹੜੀਆਂ ਹੈਗੀਆਂ ਜੋ ਨੇਚਰ ਦਾ ਰਵੱਈਆ ਆ ਕੁਦਰਤ ਪੱਖੀ ਪ੍ਰਤੀ ਉਹਨੂੰ ਸਮਝ ਕੇ ਆਪਾਂ ਨੂੰ ਇਹ ਸਾਰੇ ਆਪਣੀ ਖੇਤੀ ਦੇ ਵਿੱਚ ਜੀਵਨ ਵਿੱਚ ਲਾਗੂ ਕਰਨਾ ਪਊਗਾ। ਫਿਰ ਜਿਹੜਾ ਸਾਡਾ ਜੀਵਨ ਆ ਬਹੁਤ ਹੀ ਸੁਖਾਲਾ ਹੋਜੂਗਾ, ਸਾਡਾ ਜਿਹੜਾ ਵਾਤਾਵਰਨ ਆ ਉਹ ਬਹੁਤ ਵਧੀਆ ਹੋਜੂਗਾ। ਯਾਨੀ ਕਿ ਹਰ ਪੱਖ ਤੋਂ ਜਿਹੜਾ ਕਿਸਾਨ ਆ ਉਹ ਆਰਥਿਕ ਪੱਖ ਤੋਂ ਮਜ਼ਬੂਤੀ ਹਾਸਲ ਕਰੂਗਾ, ਦੂਸਰੇ ਪੱਖਾਂ ਤੋਂ ਮਜ਼ਬੂਤੀ ਹਾਸਲ ਕਰੂਗਾ, ਜਿਹੜੀ ਆਪਣਾ ਸਮਾਜ ਆ ਉਹਨੂੰ ਵਧੀਆ ਉਹ ਭੋਜਨ ਤਿਆਰ ਕਰਕੇ ਮੁਹੱਈਆ ਕਰੂਗਾ। ਇਸ ਤਰ੍ਹਾਂ ਯਾਨੀ ਕਿ ਜਿਹੜਾ ਸਾਡੇ ਕੁਦਰਤੀ ਸਾਧਨ ਆ ਜਿਹੜੇ ਉਹ ਬਚਣਗੇ, ਜਿਹੜਾ ਸਾਡਾ ਮਾਈਕਰੋ ਫਲੋਰਾ ਜਾਂ ਜਿਹੜਾ ਜੀਵਨ ਆ ਉਹ ਐਨ ਵਧੀਆ ਢੰਗ ਨਾਲ ਹਰ ਪੱਖ ਤੋਂ ਪ੍ਰਫੁੱਲਿਤ ਹੋਊਗਾ। ਫਿਰ ਉਹ ਤੋਂ ਅੱਗੇ ਜਿਹੜੀ ਹੈਗੀ ਆ ਕਿ ਜਿਹੜੀ ਕਿ ਆਪਾਂ ਜੇ ਕਿਸਾਨੀ ਨੂੰ ਬਚਾਉਣਾ ਤਾਂ ਜਿਹੜੀ ਹੈਗੀ ਆ ਗੌਰਮੈਂਟਾਂ ਕਹਿੰਦੀਆਂ, ਸਰਕਾਰਾਂ ਕਹਿੰਦੀਆਂ ਵੀ ਡਿਵਰਸੀਫਿਕੇਸ਼ਨ ਕਰੋ ਜਾਂ ਵਨ ਸਵੰਤਾ ਲੈ ਕੇ ਆਓ। ਜਿਹੜੀ ਡਿਵਰਸੀਫਿਕੇਸ਼ਨ ਆ ਉਹ ਮੌਜੂਦਾ ਖੇਤੀ ਸੰਕਟ ਦਾ ਹੱਲ ਨਹੀਂ, ਅਸਲ ਵਿੱਚ ਹੱਲ ਕੀ ਆ, ਹੱਲ ਹੈਗਾ ਕੰਸੈਪਟ ਆਫ ਕ੍ਰੋਪ ਬਾਇਓਡਾਇਵਰਸਿਟੀ ਇਨ ਐਗਰੀਕਲਚਰ, ਖੇਤੀ ਵਿੱਚ ਜੰਗਲ ਦਾ ਸਿਧਾਂਤ,
खेती में जंगल का सिद्धांत की है इन भी समझने की जरूरत है। खेती में जो आप किसी जंगल जाने या आप रोड साइड पर जाने आप जा किसी ग्राउंड चल जाने जी बैरन प्लेस है उस कद किसी ने देखा कि एको तरह की बनस्पति उगी हो बखरी बखरी तरह की बनस्पति होंगी है। जिदा एक पिंड है एक पिंड एक दुकानदार भी चाहिए एक मिस्त्री भी चाहिए एक डॉक्टर भी चाहिए हम तो एक मोबाइल वाला भी चाहिए सारिया कैटेगरिया चाहिए एक दादी भी चाहिए है ना। जो सारिया कैटेगरिया हुई फिर यह पिंड वधिया चलूगा चलूगा। इस तरह नेचर ने भी सारा सिस्टम इदा डिवेलप किया है आप जो नेचर का जो निजाम है उन्होंने समझ के अपनी खेती के लागू करना पेगा। यानी कहने का मतलब की है एको समय आप जो मोनोकल्चर है वह इस वे जी किसानी है वो बहुत घट गया और इनकी लॉन्ग थोड़े टाइम लिए तो यानी कि ठीक है हिला दिता सा आर्थिकता पर इनकी लोंग रन आप देख लिया कि साडा हम सारे पास्यों जोड़े है नैचुरल रिसोर्स है उन्हों का भी घाण हो रहा साड़ी जी किसानी है आर्थिक संकट में भी डुब गई है। जो इन हल करना तो आप करना पेगा जिदा गन्ना गन्ना खेतर गन्ना फार्म की सिक्योरिटी बने जो है कपाह खेतर है नरमा बैल्ट है वो नरमा जी हैगी आर्थिकता का थम बने जिहड़ियां बेचण दीआं फसलां हैगीआं उह सारी उहदे लेबर दे खाते जां किहड़े होर जिहड़े खर्चे आ उहतों जिहड़ी हैगी आ कपाह जां नरमा जिस बैल्ट दे विच जो कुछ भी हैगा उह सारा बैंक दे विच जावे जां किसान जिहड़ा आ उह यानी कि कह लईए भई इस पक्षों आर्थिक पक्षों इन्ना कमजूर होवे सही महीने दे विच उह दाता बने मंगण वाला ना बने बने किसे दे अगे अपने हथ ना अड्डे अड्डने पैण नूं जिस तरह मैं गल कीती आ जिहड़ा कणक दा भी आ उह भी सिर्फ यानी कि ना 32,000 दाने की जरूरत है एकड़ दे विच सिर्फ 32,000 दाना सवा किलो ते जिहड़ा हैगा सर जिहड़ा हैगा गन्ने आ उह सिर्फ 70 गन्ने की आपां 70 गन्नियां तों सरकार नूं सबसिडी देनी आ कि असीं 125 किलो बीज ते सबसिडी देनी आ यानी कि कहण दा मतलब कोई सबसिडियां वगैरह लैण दी जरूरत नहीं हैगी सिर्फ की आ भई यानी कि नेचर दा जो रवैया आ जीवन नूं चलाउण लई उहनूं समझ के आपां जिस वेले आपां अपनी खेती करांगे तां सारे मसले हल हो सकदे आ। हूँ आप आने यानी कि झोने की खेती हम जो झोना है वो साढ़े खिते की फसल नहीं जरा जिस तरह पहला भी गल की गई है कि झोना एक एहोजा लटेरा है या एहोजा हमलावर आ जो साढ़े देश की जो सा पानी डुट रहा जो सा जमीन की उपजाऊ शक्ति खोरा ला रहा पहला जो हमले हुए हिंदुस्तान के उत्ते कदे नादर शाह आ गया कदे मुहम्मद गौरी आ गया कदे अहमद शाह अब्दाली आ गया उन्होंने की किया सिर्फ यानी कि साढ़े देश का धन दौलत से शवाब लुटिया पर जरा झोना है वो एक तो भी वाला जो घातक हमला पर रहा क्योंकि साढ़ा पानी लुट रहा साड़ी जमीन की उपजाऊ शक्ति खोरा ला रहा जिस वे पानी ना हो तो फिर तो कोई भी नहीं बचूगा जे धन साढ़े को लुट हो गया तो आप धन फिर कमा लवेंगे पर जो साढ़े नैचुरल रिसोर्स जिदा पानी की गल हैगी ना रहा तो फिर आप सारा जीवन खत्म हो जाएगा सारा बर्बाद हो जाऊगा। जो झोना है और साड़ी जमीन की उपजाऊ शक्ति बहुत बड़ा कोरा ला रहा कोरा कि ला रहा जिस तरह मैं पहला गल की है जरा सा माइक्रोफ्लोरा जिन्ना भी जीवन है वह मांग करता है ज्यादातर अरोबिक कंडीशन की हवा चुत वातावरण की आप जिस वेले झोना लाने अपने खेतों में पानी भर दें तो की होंगे हवा सारी बाहर आ जाती है जोड़ा माइक्रोफ्लोरा जो फसलों के रसोईए है वो सारे इनएक्टिव हो जाते हैं ग्रोए वगैरह इनएक्टिव हो जाते हैं तो वह सारे की होंगे सारे लगभग कह लिए बी बहुत ही घट मात्रा जीते रेंदे होंगे तो जो उन्होंने काम करना भोजन तैयार करने वास्ते फसलों की जमीन की उपजाऊ शक्ति बढ़ाना उन सारे खोरा लग रहा आपू करना पेगा डे बाय डे या साल दर साल सू ज्यादा तो ज्यादा खादा पानी पैन गिया जिस तरह हम बतारा आ गया जे आप झोना जोड़ा आया क्योंकि लोग एक साब की बदकिस्मत बदकिस्मती कहूँगा कि जेडे पहले हमलावर आए जिन्होंने इतने हमले किए उन्होंने बोध में पंजाबी खड़े हुए पर इस वेले की हो रहा है जोड़ा ये हमलावर बड़ा घातक हमलावर आदा लोग साथ दे रहे हैं बहर क्ढने जोड़िया पर मैं पता इन बहर लोगों ने नहीं कड़ना जेकर इन बहर नहीं कड़ना तो इन साड़िया शर्त से पंजाब जाना पेगा वो साड़िया शर्त की ने कुदरतीकरण करिए कुदरतीकरण की है जो आप झोने के खेती की कुदरतीकरण की गल करते हैं तो कुदरतीकरण है कि आप सोचिए यह विचारीए कि कदे कुदरत ने किसी पौधे पट के अगे पिछे किया कि कुदरत ने किसी पौधे पट के अगे पिछे किया नहीं किया ना फिर आप पनीर पट के क्यों लाने लग पाए
ਜਿਹੜੀ ਪਨੀਰੀ ਪੱਟ ਕੇ ਲਾਣੀ ਆ ਉਹ ਗੈਰ ਕੁਦਰਤੀ ਵਰਤਾਰਾ, ਚਾਹੇ ਉਹ ਆਪਾਂ ਕੱਦੂ ਕਰਕੇ ਝੋਨਾ ਲਾਣੇ ਆ, ਚਾਹੇ ਕਿਸੇ ਵੀ ਹੋਰ ਢੰਗ ਨਾਲ ਲਾਣੇ ਆ, ਇਹ ਗੈਰ ਕੁਦਰਤੀ ਵਰਤਾਰਾ। ਆਪਾਂ ਨੂੰ ਕਰਨਾ ਕੀ ਪੈਣਾ, ਆਪਾਂ ਨੂੰ ਕਰਨਾ ਪੈਣਾ ਵੀ ਆਪਾਂ ਜਿੱਦਾਂ ਨੇਚਰ ਕਰਦੀ ਆ ਵੀ ਸੀਡ ਦੇ ਵਿੱਚੋਂ ਯਾਨੀ ਕਿ ਸਭ ਕੁਛ ਇਹ ਡਿਵੈਲਪ ਹੋਵੇ। ਜੇ ਹੁਣ ਆਪਾਂ ਝੋਨੇ ਨੂੰ ਇਸ ਪਾਸੇ ਲੈ ਜਾਣਾ ਤਾਂ ਜਿਹੜਾ ਸਾਡੇ ਖਿੱਤੇ ਦੀ ਬਨਸਪਤੀ ਆ ਤੇ ਝੋਨਾ ਇਹਦੀ ਜਿਹੜੀ ਹੈਗੀ ਆ ਮੁੱਢਲੀ ਸਥਿਤੀ ਦੇ ਵਿੱਚ ਜਾਂ ਨਾਜ਼ੁਕ ਸਥਿਤੀ ਵਿੱਚ ਇਹਦੀ ਜਿਹੜੀ ਜ਼ਰੂਰਤ ਆ ਉਹ ਹੈਗੀ ਆ ਸਾਡੇ ਖਿੱਤੇ ਦੀ ਜਿਹੜੀ ਇੱਥੇ ਦੇ ਅਸਲੀ ਧੀਆਂ ਪੁੱਤਰ ਨੇ ਉਹਨਾਂ ਦੀ ਜਿਹੜੀ ਜ਼ਰੂਰਤ ਆ ਮੁੱਢਲੀ ਜ਼ਰੂਰਤ ਤੋਂ ਬਿਲਕੁਲ ਉਲਟ ਇਹ ਜਿਹੜੀ ਸਾਡੇ ਖਿੱਤੇ ਦੀ ਬਨਸਪਤੀ ਆ ਜਿੱਦਾਂ ਕਣਕ ਹੋ ਗਈ, ਮੱਕੀ ਹੋ ਗਈ, ਕਪਾਹ ਹੋਏ ਜਾਂ ਹੋਰ ਵੀ ਜਿੰਨੀਆਂ ਫਸਲਾਂ ਹੈਗੀਆਂ ਉਹਨਾਂ ਦੀ ਜ਼ਰੂਰਤ ਹੈਗੀ ਆ। ਜਿਹੜਾ ਜੜ ਖੇਤਰ ਆ ਉਹਨੂੰ ਹਵਾ ਯੁਕਤ ਵਾਤਾਵਰਨ ਚਾਹੀਦਾ, ਜਿਹੜਾ ਝੋਨਾ ਉਹਨੂੰ ਹਵਾ ਮੁਕਤ ਵਾਤਾਵਰਨ ਚਾਹੀਦਾ। ਕੁਦਰਤ ਨੇ ਇਹਦੇ ਵਿੱਚ ਇੱਦਾਂ ਦਾ ਗੁਣ ਪਾਇਆ ਕਿ ਜਿਹੜਾ ਝੋਨੇ ਦੇ ਪੌਦੇ ਵਿੱਚ ਇੱਕ ਗੁਣ ਪਾ ਦਿੱਤਾ ਕਿ ਉਹ ਯਾਨੀ ਕਿ ਜਿਹੜੀ ਪਾਣੀ ਦੀ ਬਹੁਤਾਤ ਨੂੰ ਸਹਾਰ ਸਕਦਾ, ਉਹਦੀ ਜ਼ਰੂਰਤ ਨਹੀਂ ਹੈਗੀ। ਇਹ ਹੁਣ ਆਪਾਂ ਜੇ ਗੱਲ ਕਰੀਏ ਬਨਸਪਤੀ ਜਗਤ ਪਸ਼ੂ ਜਗਤ ਦੀ, ਬਨਸਪਤੀ ਜਗਤ ਜਿਹੜਾ ਕਿਉਂਕਿ ਉਹਨੂੰ ਪਾਣੀ ਦੀ ਜ਼ਰੂਰਤ ਨਹੀਂ। ਜੇਕਰ ਝੋਨੇ ਨੂੰ ਇੰਨੀ ਪਾਣੀ ਦੀ ਜ਼ਰੂਰਤ ਹੁੰਦੀ ਤਾਂ ਕ੍ਰੇਟਨ ਨੇ ਤੁਰਨ ਫਿਰ ਲਾਉਣਾ ਸੀਗਾ, ਤੇ ਕਿਉਂਕਿ ਝੋਨਾ ਵੀ ਬਨਸਪਤੀ ਆ ਤੇ ਇੱਕ ਜਗ੍ਹਾ ਖੜਾ, ਇਸ ਕਰਕੇ ਇਹਨੂੰ ਜ਼ਰੂਰਤ ਕੀ ਕੀ ਆ, ਜੋ ਦੂਜੀ ਬਨਸਪਤੀ ਦੀ ਜ਼ਰੂਰਤ ਜਿਸ ਚੀਜ਼ ਦੀ ਜ਼ਰੂਰਤ ਆ ਇਹਨੂੰ ਨਮੀ ਦੀ ਜਾਂ ਮੋਇਸਚਰ ਦੀ ਜ਼ਰੂਰਤ ਆ, ਉਹ ਉਹ ਕਿੱਦਾਂ ਉਹ ਆਪਾਂ ਕਿੱਦਾਂ ਮੁਹੱਈਆ ਕਰਨੀ ਹੈ, ਉਹ ਉਹਦਾ ਵੀ ਬੜਾ ਸੌਖਾ ਢੰਗ ਤਰੀਕਾ ਹੈਗਾ। ਜਿਸ ਤਰ੍ਹਾਂ ਆਪਾਂ ਰੌਣੀ ਕਰਦੇ ਹਾਂ ਆਪਣੀਆਂ ਦੂਜੀਆਂ ਫਸਲਾਂ ਬੀਜਣ ਵਾਸਤੇ, ਇਸ ਤਰ੍ਹਾਂ ਰੌਣੀ ਕਰਨੀ ਆ। ਔਰ ਇਹਦੇ ਵਿੱਚ ਇੱਕ ਸ਼ਰਤ ਆ, ਸ਼ਰਤ ਕੀ ਆ ਵੀ ਇਹਦੀ ਜਿਹੜੀ ਰਿਕੁਆਇਰਮੈਂਟ ਐਟ ਦੀ ਕ੍ਰਿਟੀਕਲ ਸਟੇਜ ਆ, ਨਾਜ਼ੁਕ ਸਥਿਤੀ ਵਿੱਚ ਇਹਦੀ ਜੋ ਪੌਦੇ ਦੀ ਝੋਨੇ ਦੇ ਪੌਦੇ ਦੀ ਜ਼ਰੂਰਤ ਆ ਉਹ ਆਪਾਂ ਨੂੰ ਪੂਰੀ ਕਰਨੀ ਪਊਗੀ। ਉਹ ਆਪਾਂ ਪੂਰੀ ਕਿੱਦਾਂ ਕਰਨੀ ਆ, ਉਹ ਦੋ ਤਰੀਕੇ ਨੇ। ਇੱਕ ਤਾਂ ਹੈਗਾ ਵੀ ਆਪਾਂ ਪਾਣੀ ਭਰ ਦਈਏ ਜਿੱਦਾਂ ਆਪਾਂ ਕੱਦੂ ਕਰਦੇ ਹਾਂ। ਕੱਦੂ ਕਿਉਂ ਕਰਦੇ ਹਾਂ ਕਿ ਹਵਾ ਮੁਕਤ ਕਰਨ ਦੇ ਆਪਣੇ ਖੇਤ ਨੂੰ ਪਾਣੀ ਭਰ ਦਿੰਦੇ ਹਾਂ, ਉੱਥੋਂ ਹਵਾ ਬਾਹਰ ਆ ਜਾਂਦੀ ਹੈ, ਫਿਰ ਆਪਾਂ ਜਾ ਕੇ ਪਨੀਰੀ ਲਾਉਂਦੇ ਹਾਂ। ਪਨੀਰੀ ਜਿਸ ਲਾਉਂਦੇ ਹਾਂ ਝੋਨੇ ਦੇ ਪੌਦੇ ਨੂੰ ਉਹ ਐਟਮੋਸਫੀਅਰ ਮਿਲਦਾ ਜਿਹੜੀ ਉਹਦੀ ਗਰੋਥ ਵਾਸਤੇ ਕੰਜੀ ਨੇ ਲਿਆ, ਜਿਹੜਾ ਸਾਜ ਕਰਿਆ ਤੇ ਝੋਨਾ ਫਿਰ ਵਧੀਆ ਚੱਲਣ ਲੱਗਦਾ। ਆਪਾਂ ਨੂੰ ਲੱਗਦਾ ਲੈ ਵੀ ਝੋਨਾ ਬੜਾ ਵਧੀਆ ਚੱਲਦਾ। ਅਤੇ ਦੂਜਾ ਤਰੀਕਾ ਕੀ ਆ ਕਿ ਆਪਾਂ ਇੰਨੀ ਕੁ ਜ਼ਿਆਦਾ ਘੋੜ ਦੇ ਦਈਏ ਜ਼ਮੀਨ ਨੂੰ ਤੇ ਹਵਾ ਬਾਹਰ ਨਿਕਲ ਜਾਵੇ। ਹੁਣ ਆਪਾਂ ਕਰਨਾ ਕੀ ਆ, ਆਪਾਂ ਕਣਕ ਵੱਢ ਲਈ, ਕਣਕ ਵੱਢਣ ਤੋਂ ਬਾਅਦ ਆਪਾਂ ਤੂੜੀ ਬਣਾ ਲੈਣੀ ਆ। ਜੇ ਖੇਤ ਆਪਣੇ ਲੇਜ਼ਰ ਲੈਵਲ ਦੇ ਲੈਵਲ ਆ, ਇਹ ਤਾਂ ਫੈਲਣ ਕੁੱਟਿਆ, ਬਹੁਤ ਵਧੀਆ ਗੱਲ ਆ। ਜੇ ਲੇਜ਼ਰ ਲੈਵਲ ਨਹੀਂ ਤਾਂ ਆਪਾਂ ਆਪਣੇ ਖੇਤਾਂ ਨੂੰ ਲੇਜ਼ਰ ਲੈਵਲ ਕਰ ਲਈਏ। ਆਪਾਂ ਕਰਨਾ ਕੀ ਆ ਵੀ ਜਿਸ ਵੇਲੇ ਆਪਾਂ ਝੋਨਾ ਬੀਜਣਾ ਆਪਣੀ ਸੋਇਲ ਦੀ ਟੈਕਸਚਰ ਦੇ ਹਿਸਾਬ ਨਾਲ ਸਾਨੂੰ ਪਤਾ ਕਿੰਨੇ ਦਿਨਾਂ ਬਾਅਦ ਬੱਤ ਆਉਣੀ ਆ, ਆਪਾਂ ਰੌਣੀ ਕਰਨੀ ਆ। ਜਿਸ ਦਿਨ ਬੱਤ ਆਉਂਦੀ ਆ, ਮੰਨ ਲਓ ਕਿ 20 ਤਰੀਕ ਨੂੰ ਝੋਨਾ, 20 ਮਈ ਨੂੰ ਬੀਜਣਾ ਜਾਂ 25 ਨੂੰ ਬੀਜਣਾ, ਜਿਸ ਦਿਨ ਬੱਤ ਆਉਂਦੀ ਆ ਉਸ ਦਿਨ ਆਪਣਾ ਟਰੈਕਟਰ ਦੇ ਪਿੱਛੇ ਆਪਾਂ ਸੁਹਾਗਾ ਪਾਉਣਾ, ਭਾਰਾ ਸੁਹਾਗਾ ਜਿਹਨੂੰ ਆਪਾਂ ਕੱਦੂ ਕਰਦੇ ਹਾਂ, ਉਹਦੇ ਦੋਨੇ ਪਾਸੇ ਆਪਾਂ ਕੁਆਂਟਲ ਕੁਆਂਟਲ ਦੇ ਕਰੀਬ ਭਾਰ ਰੱਖਣਾ ਤੇ ਆਪਾਂ ਘੱਟੋ ਘੱਟ 6 ਵਾਰ ਸੁਹਾਗਾ ਮਾਰਨਾ ਤਾਂ ਕਿ ਸਾਰੀ ਜਿਹੜੀ ਹਵਾ ਬਾਹਰ ਨਿਕਲ ਜਾਵੇ। ਹੁਣ ਆਪਾਂ ਰੌਣੀ ਕੀਤੀ ਉਹ ਜਿਹੜੀ ਹੈਗੀ ਹੈ ਮੋਇਸਚਰ ਆ ਉਹਦੇ ਵਿੱਚ ਸੰਭਾਲ ਹੋ ਜਾਣੀ ਆ। ਤੇ ਆਪਾਂ ਕਰਨਾ ਕੀ ਆ ਵੀ ਆਪਾਂ ਡਰਿਲ ਮਸ਼ੀਨ ਲੈਣੀ ਆ ਝੋਨਾ ਬੀਜਣ ਵਾਲੀ, ਉਹਦੇ ਵਿੱਚ 8 ਕਿਲੋ ਬੀਜ ਪਾਉਣਾ ਝੋਨੇ ਦਾ। ਪਹਿਲਾਂ ਝੋਨੇ ਦੇ ਬੀਜ ਨੂੰ ਜੋ ਟ੍ਰੀਟਮੈਂਟ ਕਰਨੀ ਹੈ ਕਰ ਲਓ, ਨਹੀਂ ਤਾਂ ਵੈਸੇ ਨੇਚਰ ਆਪਣੇ ਆਪ ਹੀ ਸਾਰਾ ਕੁਛ ਕਰ ਲੈਂਦੀ ਆ। ਤੇ ਆਪਾਂ ਕਰਨਾ ਕੀ ਆ ਵੀ 8 ਕਿਲੋ ਬੀਜ ਪਾ ਕੇ ਆਪਾਂ ਡਰਿਲ ਕਰ ਲੈਣਾ ਝੋਨਾ। ਜੋ ਡਰਿਲ ਕਰਨ ਤੋਂ ਬਾਅਦ ਫਿਰ ਆਪਾਂ ਡਰਿਲ ਮਸ਼ੀਨ ਲਾ ਕੇ ਟਰੈਕਟਰ ਮਗਰ ਫਿਰ ਉਹੀ ਸੁਹਾਗਾ ਪਾਉਣਾ, ਉਹਦੇ ਤੋਂ ਦੋਨਾਂ ਪਾਸੇ ਦਾ ਭਾਰ ਲਾ ਕੇ ਤਾਂ ਫਿਰ ਆਪਾਂ ਦੋ ਘੱਟੋ ਘੱਟ ਫਿਰ ਆਪਾਂ 2 ਵਾਰ ਸੁਹਾਗਾ ਮਾਰਨਾ। ਇਹ ਜਿਹੜਾ ਪਹਿਲਾ ਪਾਣੀ ਲੱਗਣਾ ਉਹ ਜਾ ਕੇ ਲਾਉਣਾ ਆਪਾਂ ਘੱਟੋ ਘੱਟ 21 ਦਿਨਾਂ ਬਾਅਦ। 21 ਦਿਨਾਂ ਤੱਕ ਜਿਹੜੀ ਨੇਚਰ ਆ ਉਹਨੇ ਤੇਲ ਰਾਹੀਂ ਉਸ ਰਾਹੀਂ ਉਹਦੀ ਰਿਕੁਆਇਰਮੈਂਟ ਪੂਰੀ ਕਰਨੀ ਆ। ਤੇ ਫਿਰ ਜੇਕਰ ਜਿਹੜਾ ਹੈਗਾ ਮੀਂਹ ਪਹਿਲਾਂ ਪੈ ਜਾਂਦਾ ਤਾਂ ਫਿਰ ਆਪਾਂ ਨੂੰ ਕਰਨਾ ਪੈਣਾ ਬੀਡੀਸਾਈਡ ਜਿਹੜੇ ਹੈਗੇ ਆ ਜਿਹੜੇ ਨਦੀਨ ਨਾਸ਼ਕ ਆ ਉਹਨਾਂ ਦੀ ਵਰਤੋਂ ਕਰਨੀ ਪਊਗੀ। ਜੇ ਯਾਨੀ ਕਿ ਨਹੀਂ ਪੈਂਦਾ ਮੀਂਹ ਤਾਂ ਆਪਾਂ 20ਵੇਂ ਦਿਨ ਜਿਹੜੇ ਹੈਗੇ ਆ ਪੋਸਟ ਮਰਚੈਂਟ ਬੀਡੀਸਾਈਡ ਜਿਸ ਤਰ੍ਹਾਂ ਸਨਰਾਈਜ਼ ਹੈ ਜਾਂ ਜਿਸ ਤਰ੍ਹਾਂ ਨੋਮੀ ਗੋਲਡ ਆ ਉਹਦੀ ਆਪਾਂ ਸਪਰੇ ਕਰ ਦੇਣੀ ਹੈ। ਬਈ ਆਪਾਂ 21ਵੇਂ ਦਿਨ ਪਾਣੀ ਲਾਉਣਾ, 21ਵੇਂ ਪਾਣੀ ਲਾ ਕੇ ਜਿਹੜੇ ਪਾਣੀ ਕਿਆਰੇ ਖੇਤ ਵਿੱਚ ਭਰ ਗਿਆ ਚੰਗੀ ਤਰ੍ਹਾਂ, ਜਿੰਨਾ ਪਾਣੀ ਲਾਉਣਾ ਘੱਟ ਤੋਂ ਘੱਟ ਲਾਉਣਾ, ਬਹੁਤਾ ਨਹੀਂ ਖੜ ਲਾਉਣਾ ਹੈਗਾ, ਉਹ ਪਾਣੀ ਖੜਾ ਹੋ ਗਿਆ ਉਸ ਵੇਲੇ ਆਪਾਂ ਜਿੱਦਾਂ ਕੱਦੂ ਕੀਤੇ ਝੋਨੇ ਵਿੱਚ ਬੀਡੀਸਾਈਡ ਆਪਾਂ ਯੂਜ਼ ਕਰਦੇ ਹਾਂ ਬੋਤਲ 'ਚ ਪਾ ਕੇ ਉਹਦਾ ਛਿੱਟਾ ਜਿਹਾ ਮਾਰ ਦਿਓ। ਤੇ ਇਹਦੇ ਵਿੱਚ ਕੀ ਆ ਵੀ ਜਿਹੜੇ ਨਦੀਨ ਆ ਉਹ ਨਹੀਂ ਉੱਗਣੇ, ਜਿਹੜਾ ਹੈਗਾ ਝੋਨਾ ਉਹ ਉੱਗਣਾ। ਇਸ ਤਰ੍ਹਾਂ ਕਿਉਂ ਹੋਣਾ, ਕਿਉਂਕਿ ਜਿਹੜੇ ਸਾਡੇ ਖਿੱਤੇ ਦੀ ਬਨਸਪਤੀ ਆ ਉਹਨੂੰ ਹਵਾ ਯੁਕਤ ਵਾਤਾਵਰਨ ਚਾਹੀਦਾ, ਪਰ ਆਪਾਂ ਕੀ ਕੀਤਾ ਸੁਹਾਗੇ ਮਾਰ ਮਾਰ ਕੇ ਆਪਾਂ ਨੂੰ ਹਵਾ ਮੁਕਤ ਕਰ ਦਿੱਤਾ। ਇਸ ਕਰਕੇ ਜਿਹੜਾ ਝੋਨਾ ਆ ਉਹ ਉੱਗੂਗਾ, ਜਿਹੜੇ ਨਦੀਨ ਆ ਉਹ ਨਹੀਂ ਉੱਗਣੇ। ਉਹ ਕਦੋਂ ਉੱਗਣੇ ਆ, ਜਿਸ ਵੇਲੇ ਮੀਂਹ ਪੈਣਾ ਜਾਂ ਜਿਸ ਵੇਲੇ ਆਪਾਂ ਪਾਣੀ ਲਾਉਣਾ, ਉਸ ਵੇਲੇ ਆਪਾਂ ਫਿਰ ਤਾਂ ਬੀਜ ਕੰਟਰੋਲ ਕਰ ਲਈਏ। ਇਹ ਯਾਨੀ ਕਿ ਝੋਨੇ ਦੀ ਜਿਹੜੀ ਬਿਜਾਈ ਹੈ ਇਹਨੂੰ ਆਪਾਂ ਖੇਤੀ ਦਾ ਕੁਦਰਤੀਕਰਨ, ਇਹਨੂੰ ਜਿਹੜਾ ਹੈਗਾ ਜਿਹੜਾ ਡਿਪਾਰਟਮੈਂਟ ਨੇ ਜਾਂ ਯੂਨੀਵਰਸਿਟੀ ਨੇ ਇਹਨੂੰ ਸਿੱਧੀ ਬਿਜਾਈ ਕਿਹਾ ਜਾਂ DSR ਕਿਹਾ। DSR ਦਾ ਮਤਲਬ ਡਾਇਰੈਕਟ ਸੀਡਡ ਰਾਈਸ,
और जो जैक सीडर राइस है ये कई सालों तो यानी कि यूनीवर्सिटी कोशिश कर रही है भी चले ये जी सू निजात मिल जाए जो है कद्दू करन तो पर उन्होंने मैं लगता भी अणजाने किसी भी ढंग ने उन्होंने को गलती हुई है कि उन्होंने जोड़ा ये झोना आ ਉਹਦੀ ਜਿਹੜੀ ਮੁੱਢਲੀ ਜ਼ਰੂਰਤ ਹੈ ਐਕਟਿਕ ਸਟੇਜ ਤੇ ਐਨਰੋਬਿਕ ਉਹਨੂੰ ਧਿਆਨ ਉਹਨੂੰ ਧਿਆਨ ਵਿੱਚ ਨਹੀਂ ਰੱਖਿਆ ਸ਼ਾਇਦ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਇਸ ਕਰਕੇ ਜਿਹੜਾ ਝੋਨਾ ਆਪਾਂ ਇਹ ਅਵਤਾਰ ਸਿੰਘ ਜੀ ਆਪਾਂ ਸਪਸ਼ਟੀਕਰਨ ਵੀ ਲੈ ਲਾਂਗੇ ਆਪਣੇ ਨਾਲ ਚੀਫ ਐਗਰੀਕਲਚਰ ਆਫਿਸਰ ਫਰੀਦਕੋਟ ਤੋਂ ਡਾਕਟਰ ਹਰਨੇਕ ਸਿੰਘ ਰੋਡੇ ਉਹ ਜੁੜੇ ਹੋਏ ਨੇ ਔਰ ਮੈਂ ਦੱਸ ਦਿਆਂ ਉਹਨਾਂ ਦੇ ਬਾਰੇ ਚ ਕਿ ਉਹਨਾਂ ਨੇ ਜਦੋਂ ਜਿਸ ਸਮੇਂ ਮੋਗਾ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਤੇ ਉਦੋਂ ਇਸ ਤਰੀਕੇ ਨਾਲ ਜਿਹੜਾ ਝੋਨਾ ਕਾਫੀ ਬਿਜਵਾਇਆ ਚੌਲ ਕਾਫੀ ਬਿਜਵਾਇਆ ਤੇ ਉਹਦਾ ਚੰਗਾ ਝਾੜ ਲਿਆ ਆਪਾਂ ਉਹਨਾਂ ਦੀ ਵੀ ਜਿਹੜੀ ਹੈ ਕੁਲਦੀਪ ਸਿੰਘ ਨੂੰ ਕਹੂੰਗਾ ਕਿ ਉਹਨਾਂ ਨੂੰ ਵੀ ਅਨਮਿਊਟ ਰੱਖਣ ਹਾਂਜੀ ਡਾਕਟਰ ਹਰਨੇਕ ਸਿੰਘ ਹੋਰਾਂ ਨੂੰ ਵੀ ਕਿਉਂਕਿ ਉਹਨਾਂ ਨੇ ਬੜੇ ਲੰਬੇ ਸਮੇਂ ਤੋਂ ਇਸ ਵਿਸ਼ੇ ਤੇ ਕੰਮ ਕੀਤਾ ਔਰ ਇੱਕ ਚਿੰਤਕ ਦੇ ਤੌਰ ਤੇ ਵੇਖੋ ਸਮਾਜ ਦੇ ਵਿੱਚ ਆਪਣਾ ਮਾਫੀ ਚਾਹੁੰਦਾ ਸਰਕਾਰ ਦੇ ਵਿੱਚ ਅਜਿਹੀਆਂ ਪਰਸਨੈਲਿਟੀਜ਼ ਵੀ ਬੈਠੀਆਂ ਨੇ ਜਿਹੜੀਆਂ ਇਹ ਚਾਹੁੰਦੀਆਂ ਨੇ ਕਿ ਪੰਜਾਬ ਬਚਾਇਆ ਜਾ ਸਕੇ ਤੇ ਉਹਨਾਂ ਦੇ ਵਿੱਚੋਂ ਇੱਕ ਹਰਨੇਕ ਸਿੰਘ ਰੋਡੇ ਆ ਉਹ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਨੇ ਵਾਤਾਵਰਨ ਉਹ ਕਿੱਦਾਂ ਪੋਲਿਊਟ ਹੋਣ ਤੋਂ ਬਚੇ ਇਹ ਬਹੁਤ ਹੀ ਵਧੀਆ ਗੱਲ ਹੈ ਵੀ ਇਹੋ ਜਿਹਾ ਜਿਹੜੇ ਡਿਪਾਰਟਮੈਂਟ ਦੇ ਵਿੱਚ ਯੋਗ ਇਨਸਾਨ ਨੇ ਉਹ ਕੰਮ ਕਰ ਰਹੇ ਨੇ ਤੇ ਮੈਂ ਵੈਸੇ ਥੋੜੀ ਜਿਹੀ ਇੱਕ ਗੱਲ ਆਪਣੀ ਕੰਪਲੀਟ ਕਰ ਲਵਾਂ ਉਸ ਤੋਂ ਬਾਅਦ ਤੁਸੀਂ ਮੁਹੱਈਆ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ ਜੇਕਰ ਆਪਾਂ ਉਹ ਮੁਹੱਈਆ ਨਹੀਂ ਕਰਾਂਗੇ ਤਾਂ ਫਿਰ ਜਿਹੜਾ ਸਾਡਾ ਖੇਤੀ ਜਿਹੜਾ ਝੋਨਾ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲ ਆਉਣਗੀਆਂ ਕਿਸ ਤਰ੍ਹਾਂ ਜ਼ਿੰਕ ਦੀ ਘਾਟ ਆਊਗੀ ਲੋਹੇ ਦੀ ਘਾਟ ਆਊਗੀ ਜੇਕਰ ਆਪਾਂ ਇਹ ਜਿਹੜੀ ਉਹਦੀ ਮੁੱਢਲੀ ਜ਼ਰੂਰਤ ਜੋ ਬਨਸਪਤੀ ਦੀ ਆ ਔਰ ਝੋਨੇ ਦੀ ਆ ਝੋਨਾ ਵੀ ਬਨਸਪਤੀ ਆ ਜੋ ਇਹਦੀ ਜ਼ਰੂਰਤ ਆ ਉਹ ਆਪਾਂ ਜਦ ਤੱਕ ਪੂਰੀ ਨਹੀਂ ਉਹਦੇ ਵੱਲ ਧਿਆਨ ਨਹੀਂ ਕੇਂਦਰਿਤ ਕਰਾਂਗੇ ਤਾਂ ਝੋਨਾ ਵਧੀਆ ਢੰਗ ਨਾਲ ਨਹੀਂ ਚੱਲੂਗਾ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਵੀ ਸ਼ਾਇਦ ਜਿਹੜਾ ਕੋਰੋਨਾ ਵਾਇਰਸ ਆ ਉਹ ਇੱਕ ਵਰਦਾਨ ਸਾਬਤ ਹੋਊਗਾ ਸਾਡੇ ਪੰਜਾਬ ਲਈ ਸਾਡੀ ਕਿਸਾਨੀ ਲਈ ਜਿਹੜੀ ਉਹਨੂੰ ਨਿਜਾਤ ਮਿਲੂਗੀ ਲੇਬਰ ਤੋਂ ਛੁਟਕਾਰਾ ਮਿਲੂਗਾ ਫਿਰ ਆਪਾਂ ਜਿਹੜੇ ਸਾਡਾ ਪਾਣੀ ਦਾ ਬਚਾਅ ਹੋਊਗਾ ਫਿਰ ਸਾਡਾ ਜਿਹੜਾ ਵਾਤਾਵਰਨ ਆ ਉਹ ਵੀ ਦੂਸ਼ਿਤ ਹੋਣ ਤੋਂ ਬਚੂਗਾ ਜਿਸ ਤਰ੍ਹਾਂ ਮੀਥੇਨ ਐਮਿਸ਼ਨ ਹੁੰਦੀ ਆ ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਹੱਲ ਹੋ ਸਕਦੀਆਂ ਜੇ ਆਪਾਂ ਜੀਵਨ ਜਿਹੜੇ ਨੇਚਰ ਆ ਜਾਂ ਕੁਦਰਤ ਆ ਜੀਵਨ ਪ੍ਰਤੀ ਉਹਦਾ ਰਵੱਈਆ ਕਿਆ ਉਹਨੂੰ ਸਮਝ ਕੇ ਆਪਾਂ ਜੀਵਨ ਨੂੰ ਚਲਾਉਣ ਦੀ ਕੋਸ਼ਿਸ਼ ਕਰਾਂਗੇ ਥੈਂਕ ਯੂ ਜੀ ਧੰਨਵਾਦ ਹਾਂਜੀ ਹਰਨੇਕ ਸਿੰਘ ਜੀ ਰੋਡੇ ਅਨਮਿਊਟ ਨੇ ਉਹਨਾਂ ਨੂੰ ਬੇਨਤੀ ਹਰਨੇਕ ਸਿੰਘ ਜੀ